द वे फॉरवर्ड इज तुहाडा बहुत बहुत स्वागत है। मैं तुहाडा होस्ट हरजोत सिंह। जो कला है, आर्ट है, वह किसी भी कम्यूनिटी का, किसी भी कल्चर का पहला मोड ऑफ कम्युनिकेशन किया जाता है। अज असी गल करांगे सिख आर्ट के बारे आर्टिस्ट जसवंत सिंह जी नाल। जसवंत सिंह जी, थोड़ा बहुत बहुत स्वागत है। सिंह जी, थोड़ा बहुत बहुत धन्यवाद। तुसीं जस पंजाबी देखने वाले सारयां दे नाल रूबरू करवा रहे हो। थैंक यू वेरी मच फॉर हैविंग मी सर। जसवंत सिंह जी, साढ़े नाल गल करन लई, टाइम कढ़न लई थोड़ा बहुत बहुत शुक्रिया। साड़ी कल्चर विच, साड़ी कम्यूनिटी विच आपां कई चीज़ों की गल करते हैं, मगर आर्ट एक हले भी ऐसा सब्जेक्ट है जिहड़ा थोड़ा जा पिछे रह गया है। एंड व्हेन आई से आर्ट, मैं आई पर्टिकुलरली मीन विजुअल आर्ट, पेंटिंग्स, जिस दे तुसी माहिर हो। असी अज तुहाडे नाल सिख आर्ट की गल करांगे, बट सब तो पहला मैं थोड़े तो पूछना चाहूँगा, सानू अपने पिछोकड़ बारे, अपने बैकग्राउंड बारे थोड़ा जा क्विकली दसो प्लीज। मैं जी अमृतसर के एक पिंड विच पैदा होया सी जी। चंडीगढ़ आर्ट कॉलेज तो मैं डिग्री हासिल की थी है जी, और 2 साल उस तो बाद अंबाला पॉलीटेक्निक कॉलेज पढ़ाउंदा रहा जी। पढ़ाने क्योंकि आर्ट मेरा पहला जॉब सीगा और मैं एज अ लैक्चरर उत्थे पढ़ाया, लेकिन जिहड़ी अंदर अग हुंदी है एक आर्टिस्ट दे, उसने मैनू उस समय लोग टिकन नहीं दिता, क्योंकि मैं आपके आले दुआले देखता सीगा बाकी दे प्रोफेसर्स नूं कि वह बस घरों बैग पैक करके ले आना, रोटी पानी लंच ले आना, बैठ के खा लेना, शाम नूं घर चले जाना। वो मैनूं लगता मैनू गवारा नहीं सी हो रहा और मैं गवर्नमेंट जॉब छड के दुनिया के भ्रमण से निकल तुरिया अपनी कला की अजमाइश कर अपने आप की अजमाइश कर। बहुत सारे कंट्रिया के मैं जोड़ा है रहा काम किया और हौली हौली थोड़े न्यूयॉर्क के भी 7-8 साल मैं रहा जी। और हूँ इस वे कैनेडा ब्रैम्पटन के आके मैं लगता कि बी ए जगह पर बैठ के काम करने का, हम उम्र भी ऐसी हो गई है कि जिते एक जगह आराम न बैठ के काम किया जा सके। जी असी अपने दर्शकों को दस दिए कि जसवंत सिंह जी कैनेडा बेस्ड हैं, बट इनका जिहड़ा आर्ट है वह ऑल ओवर द वर्ल्ड देखा जाता है, पसंद किया जाता है। जिहड़ी सिख आर्ट दे विच तुहाडी एंट्री है, जिहड़ी तुहाडी ए जर्नी है, उस दे बारे सानू दसो किवें तुहानू इंस्पिरेशन मिली और किवें तुसी जिहड़ा ए सब्जेक्ट है। असी अपने व्यूअर्स नू दसना चाहांगे कि तुसी जिहड़ा सिखी का फलसफा है उसनू अपने आर्ट के थ्रू प्रेजेंट कर दियो सानू, प्लीज थोड़ा उस बारे दसो। देखो जी, सिखी घर विचों मिली है जी, क्योंकि मेरे नानके साइड विचों मेरे नाना जी जिहड़े सीगे ओह रेलवे च काम करदे रहे, ऑल ओवर इंडिया उन्होंने काम किया, लेकिन उन्होंने एक अच्छी हैबिट सी कि गुरु ग्रंथ साहब अपने नाल ले जांदे सी, जिथे भी किते हुंदे सी ऐतवार नूं गुरुद्वारा साहब लगा के उत्थे सेवा करदे सी जी। यही कुछ मेरी माता नूं मिलिया और मैनूं लगता है कि मेरी माता जी तो मैनू भी उही कुछ मिलिया कि कोई समा हुंदा सी जदों घर विच अगर असीं खेड दे छोटे बच्चे असीं अगर रहरास नहीं सी करदे तां सानूं कहा जांदा सी कि शाम दी रोटी खाण नूं नहीं मिलनी तैनूं जी, ते ओह जिहड़ा अंदर सारा कुछ सीगा बचपन दा जिहड़ा कि नाना जी दा जदों वी साडे कोल आउंदे सीगे ओह सुबह तों शुरू हो जांदे सी काफी अर्ली मॉर्निंग तों, उस वेले तां भावें सानूं अच्छा नहीं सी लगदा लेकिन ओह कितें साइकी दे विच अंदर घर कर गया जी। आर्ट कॉलेज तो जिहड़ी एजुकेशन लई है सानूं उत्थे कॉलेज दे विच दस्सिया जांदा है कि जिहड़ा तुसीं आर्ट कर रहे हो, तुसीं रियलिस्टिक जिहा आर्ट कर रहे हो जां सिख दियां पेंटिंग बना रहे हो, गुरु साहिबां दियां पेंटिंग बना रहे हो, इहनां नूं थोड़ा जिहा छड्ड के तुसीं मॉडर्न आर्ट करो। ਤੇ ਉੱਥੇ ਬੜੀ ਸਟਰਗਲ ਸੀ, ਬਹੁਤ ਸਾਰੇ ਸਟੂਡੈਂਟਸ ਨਾਲ ਹੁੰਦੀ ਹੈ ਸਟਰਗਲ ਉੱਥੇ ਕਿ ਬੜਾ ਕੰਟਰਡਿਕਟਰੀ ਜਿਹਾ ਐਜੂਕੇਸ਼ਨ ਸਿਸਟਮ ਹੈ ਸਾਡਾ, ਲੇਕਿਨ ਜਿਹੜਾ ਅੱਛਾ ਕੰਮ ਹੋਇਆ ਉੱਥੇ ਕਿ ਮੈਨੂੰ ਐਬਸਟ੍ਰੈਕਟ ਦੀ ਥੋੜ੍ਹੀ ਜਿਹੀ ਸਮਝ ਆਉਣੀ ਸ਼ੁਰੂ ਹੋ ਗਈ ਜੀ।
जी फिर रोटी रोजी लिए जो निकलते हैं दुनिया के बहुत सारिया जगह पर म्यूरल्स बनाता रहा, केनिया के पेंटिंग्स कीतिया, वाइल्डलाइफ पर काम किया, कैलेंडर्स पर काम किया, बहुत सारिया एडवरटाइजिंग एजेंसी काम करता रहा। लेकिन अंदर जी एक अग सी वो एक सिख फलसफे न जुड़े जीव की सी, आत्मा की सी जी। जिहड़ी मेरी न्यूयॉर्क की जर्नी सी इहदे विच एक खास चीज हुई कि मैं अच्छी अच्छी वड्डिया कंपनियां लई काम कर रहा सी जी, लेकिन जिहड़ी आत्मा की भुख सी वह तृप्ति नहीं सी दे रही मैनूं, वह नहीं सी हो रहा। ये कह लो कि भी अगर मैं अफ्रीका च बैठा हों शायद इदा के काम नहीं कर सकता सी, इंडिया च हों कीनिया च हों कुछ होर कर रहा हों, लेकिन न्यूयॉर्क की लाइफ ने मैनू ये समझाना शुरू कर दिता कि जसवंत सिंह तेरी लाइफ का मकसद की है। सुबह काम से जाना, दो दो जगह काम करना, उस तो बाद सैटरडे संडे कितने घूमन निकल गए, इज दिस लाइफ? कि सिर्फ इसे नूं असीं लाइफ कह सकते हैं? तो वो जो टाइम है मेरा, उस टाइम के मैं अपने आप को देखने का, अपने आप के बारे च समझण का जो है ना वो मौका मिलया। और हैरानी की गल है कि न्यूयॉर्क के ही गुरुद्वारा साहब के कोई भाई साहब आए थे, बड़ी मिठी सी आवाज उन्हों की, और मैं नाम तो याद नहीं, तो वो शब्द से एक गा रहे थे, मेरी से जड़ी है आडंबर बनिया। और वो शब्द इदा मेरे अंदर घर घर गया कि मैं कई महीने मेरी सेजड़ी आडंबर बनिया मेरे अंदर चलता रहा। उस शब्द तो इंस्पायर होकर मैं समझ आ गई कि इस शब्द से जो तुम एक शब्द से काम कर रहे, मैं पता लगा कि 10 लफजा मिला के एक पहला शब्द आ मेरी सेजड़ी आडंबर बनिया। और जो 10 शब्द ने अपने आप कला कला शब्द पूर्ण है, संपूर्ण है। और जो दूसरे ना मिलता है, दूसरे ना मिलकर शब्द नाल एक संगीत पैदा करता है। और मैं इन्ना आनंद आना शुरू हो गया कि मैं इस फलसफे मेरी सेजड़ी आडंबर बनया, और अपने आप समझा कि जो आडंबर बन ही गया है तो इस आडंबर को हंडा कि इस आडंबर के जीवना कि जरा मैं उतो समझ आनी शुरू हुई। और मैं इन्होंने लाइनस के उत्ते काम करना शुरू किया जी, और इस सीरीज के पहलिया कोई 10-12-15 पेंटिंग्स बनाईया। और इन्हों मैं क्योंकि पहले लैंडस्केप करता सी, हुण इन्हां नूं मैं सोलस्केप कहने शुरू कर दिता जी, जी, जी। और कुछ कुछ एक अखबारां दे विच थोड़ी बहुत चर्चा हुई क्योंकि मैं काफ़ी एक्टिव सीगा न्यूयॉर्क दियां जिहड़ियां होण वाली एग्जीबिशन वगैरह हुंदियां सी, चाहे वह फ्लशिंग वाले गैलरी दे विच किसे हुंदियां सीगियां, विलियम्सबर्ग दे विच हुंदियां सी, मैनहट्टन च कुछ एक जगह ते एग्जीबिशन जिहड़ियां होईयां। तो मेरा काम डिफरेंट, मैनूं मजा आउण लग गया जदों लोकां ने पसंद करना शुरू करता, जो मैं अपने काम के कैलीग्राफी नूं इनकॉर्पोरेट करना शुरू किया जी। जी जसवंत जी, जी जी जसवंत जी, असी एक गल जारी रखांगे और तोड़े तो पंजाब दे नाल जो आर्ट की हिस्टरी जुड़ी हुई है उसके बारे गल करांगे एक छोटी जी ब्रेक के बाद। तुसी वेखते रहो द वे फॉरवर्ड। द वे फॉरवर्ड इज तुहाडा फिर तो स्वागत है, मैं तुहाडा होस्ट हरजोत सिंह। अज असी गल कर रहे हैं सिख आर्ट के बारे आर्टिस्ट जसवंत सिंह जी नाल। जसवंत जी, तुसी तुहाडी जर्नी सिख आर्ट किवें शुरू होंदी है इस बारे सानू दस्या, बट जो सिख आर्ट की जर्नी है पंजाब विच और जनरली जो चित्रकला का जो आर्ट है उस दे आप पंजाब विच जो उस दे नाल इतिहास जुड़िया है उस बारे सानू कुछ दस सकते हो तुसी? जी बिल्कुल हरजोत जी, बहुत ही इंपॉर्टेंट और बहुत ही अच्छा सवाल तुसी कीता है जी। ये बहुत जरूरी है साढ़े साढ़े सिख जगत नूं पंजाबियों नूं ये गल जानना कि साढ़े पंजाब विच आर्ट है ही नहीं। ये बड़ा मुश्किल लगेगा लोगों नूं डाइजेस्ट करना इन्नी गल कि साढ़े पंजाब दे आर्ट की कोई खास करके चित्रकारी की कोई हिस्टरी नहीं है जी, क्योंकि असी सारी जिंदगी जिहड़ी हैगी है इन्ने सालों तो पुरखियां तो असी बाहर दे ताड़वियां तो बचण वास्ते ही असी जिहड़ा हैगा वो तलवारां ते ढालां नाल खेडदे रहे जी, कलमां नाल ब्रशां नाल खेलण दा बहुत घट समा मिलिया, क्योंकि पंजाब दे विच बहुत थोड़ा समा मिलिया सानू जिहदे विच कि शांति रही होवे। और उन्हां सालां दे विच जदों कि शांति हुंदी है किसे मुल्क दे विच उदों ही आर्ट फ्लोरिश हुंदा जी। और सब तो पहला जिहड़ा हैगा कि आर्ट दी असीं अगर हिस्टरी देखिए तो पंजाब दे विच जिहड़ा हैगा महाराजा रणजीत सिंह ने कुछ काम शुरू करवाए थे, लेकिन उस तो पहले गुरु साहिबान ने जिहड़ा हैगा ना, क्योंकि गुरु साहिबान जुड़े हुए ने प्रकृति नाल सृष्टि नाल, और
उन्होंने जोड़ा है आर्ट को इनकोपोरेट करना शुरू किया अपन लिखतों के जो कि लिखते से आले दुआले बड़ी सोहनी चित्रकारी करते थे और गुरु ग्रंथ साहब के जिहड़ियां हथ लिखता ने जो सारा कुछ उन्होंने सारा कुछ मिलता है जी। उस तो बाद जोड़ा है कि वो भी जो कि चित्र आने शुरू हुए जितों तक नकाशी का सवाल है वह तो ठीक है क्योंकि वह भी मुगलों तो इनफ्लुएंस क्योंकि वह इस्लामिक आर्ट तो इनफ्लुएंस जी। असि अगर देखते हैं ना सर कि जो सा गुरुद्वारा साहबान का जो स्ट्रक्चर है जो आर्किटेक्चर भी है जी कितने ना कितने जिहड़े मुस्लिम इस्लामिक मॉस ने वो साडा जिहड़ा मिडल ईस्ट तो बहुत सारा कुछ जुड़िया हुआ साडा हिंदुओं के टैंपलों के नाल इन्ना ज्यादा नहीं जुड़ता जिन्ना कि इस्लामिक आर्किटेक्चर नाल जुड़ता जी। इस तरह ही जिहड़ा कह लो कि भी तुहाडी चित्रकला है इहदा बहुत ज्यादा फ्लोरिश नहीं हुई जिन्हें भी चित्र बनाए ने और क्योंकि बहुत सारिया हवेलियां महाराजा रणजीत सिंह ने जो बिल्डिंग अपने इधर उधर बनवाई जो उस तो बाद बनी उन्होंने जो भी चित्रकारी हुई है वो सारी की सारी जी कांगड़ा शैली तो पहाड़ी चित्रकारा तो या पहाड़ा पहाड़ी चित्रकार लियादे जाते उन्होंने चित्रकार चित्रकारी की जाती कुछ एक मुस्लिम लोग जोड़े लाहौर दरबार के वसन वाले लेकिन सारे का सारा इनफ्लुएंस जो मुगल आर्ट का सी जी। वो सारा कुछ जो है असं देखते हैं श्री गुरु हरिमंदर साहब अपना श्री हरिमंदर साहब के जिनी नकाशी हुई है कमाल है बहुत अच्छी है जी। उसके विच भी तुसी अगर देखो तो बहुत सारा इनफ्लुएंस जो है वो वेस्ट कह लो कि इस्लामिक जो है चित्रकारी का जी राइट उत्थे किते किते नाम आता है क्योंकि साड़ी प्रथा नहीं सी साड़ा सिस्टम नहीं है कि जिहड़ा राइटर है जिदा जिदा जिहड़ा कि चित्रकार है वो अपना नाम नहीं सी लिखता बाद विच किते किते कोई कोई जिहड़ा सॉरी चित्र करने वाला है वो अपना नाम लिखता सी जिदा दरबार साहब दे विच बूटा सिंह नकाश है एक जी उहदा किते किते नाम आता है अच्छा राइट। लेकिन साड़ी त्रासदी यह है कि यह तो असीं पहलां दी गल कर रहे लेकिन हिंदुस्तान आजाद होने तो बाद भारत आजाद होने तो बाद हौली हौली सिख आर्ट को आई थिंक बड़े योजनाबद्ध तरीके दे नाल खत्म करने की कोशिश की जा रही है जो साडे लोगों को आर्ट को सामना नहीं आता। तुसी इत्थे न्यूयॉर्क दे विच देख लो आले दुआले देख लो जिहड़ियां पुरानियां चर्चा बनिया हुई ने सिनेगॉग ने जां कुछ होर हैगा जिथे किते कोई पुराना हिस्टरी रिलेटिड है उसनों उदां दा उदां ही सांभ लैंदे ने जी। लेकिन पंजाब दे विच साडे सो कॉल्ड कुछ एक मैं कहना नहीं चाहुंदा लेकिन कहना पएगा क्योंकि साडे समाज नाल जुड़ी हुई गल है कि जिहड़े कार सेवा करन वाले बाबे ने जी उन्होंने जानद्या अनजाने दे विच ऐसी ऐसी चित्रकारी जिहड़ा हैगा उत्ते कली फेर दित्ती उत्ते पोचा मार के ते उत्ते बाथरूम वालियां टाइलां लगा दित्तियां जी साफ सुथरी जी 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 और बड़ी कोशिश की थी बहुत जगह से उदो असी बड़ी कोशिश करके कुछ एक बंद मिल के रिक्वेस्टा करके क्योंकि कई बार जो महापुरख होंगे उन्होंने समझा बड़ा मुश्किल होंगे उन्होंने ये कहा कि कम से कम थोड़ा जा तो छड़ दो ना जी थोड़ा जा जो ये चित्रकारी जी है ना ये सिख दी सिख फिलासफी की रूह ये बैठी है जी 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 और तुसीं सोचो कि थोड़ा जिहा रौला पाउण तों बाद जिहड़ा हैगा है कि बाबा अटल साहब की बिल्डिंग जिहड़ी हैगा उहदे 7-8 फ्लोर दे विचों एक फ्लोर बचाया जा सकिया जी जी और यह साडी हिस्टरी है और हुण दा भी अगर असीं देखिए क्योंकि मॉडर्न हिस्टरी में पंजाब दे विच बहुत सारे आर्टिस्ट जिहड़े ने वो नहीं दिखते हुण जिहड़े नवे बच्चे ने वो थोड़ा जा चेंज हो रहा अदरवाइज पंजाब दा जिहड़ा भी कोई अच्छा आर्टिस्ट सीगा उहने अगर नाम कमाया ते पंजाब तों बाहर कमाया नेम एनी बिग आर्टिस्ट। जसवंत जी अगर मैं तुहानूं पुछां इह जिहड़ा तुसीं उहने वर्ड यूज कीता है मॉडर्न आर्ट इसकी शुरुआत तुसीं कद तों देखदे हो किस नूं आपां मॉडर्न आर्ट कहिंदे आ in context of Sikh or Punjabi artwork? Dekho assi Sikh ja Punjabi artwork na assi jodange ta bahut limited ho jayega ji kyunki modern art di jehdi shuru halle vi sade bahut thode artists hai jehde modern chag nal art karde ne ji jehda purana art siga modern art di main sochda hai ki duniya de vich agar jehdi shuruaat hoyi si Europe to hoyi hai kyunki Paris Europe jehda hai oh gadh siga फ्रांस गढ़ सीगा उहदे विच पहली जिहड़ी तुसीं देखदे आ जिद्दां जिन्नी भी चित्रकारी है जिन्नी भी कला है चाहे वह चर्चा दे विच हुंदी सी ज्यादातर तां
कि चाहे डविंची ने काम किए हैं, चाहे माइकलएंजेलो ने काम किए हैं, चाहे होर लोगों ने काम किए हैं, वो सारे विजुअल या इमेजेस बेस्ड होंगे सीगा, किसी राजे महाराजे का, किसी पोप का, या किसी होर इंपॉर्टेंट लोगों के चित्र होंगे सी जी। लैंडस्केप भी होंगे सी उहदे विच, लेकिन वो चित्रकार इदा चित्रदे सन कि जो उन्होंने सामने दिखता है, चाहे वह लैंडस्केप है, चाहे वह स्टेज कोई इंपॉर्टेंट शख्सियत है जो चित्र बना रहे, उसनों हूबहू उदा बनाने की कोशिश करते हैं जी। जिन्होंने मैनू अच्छा लगते हैं, फ्रांसॉल अच्छा लगता है, रैम्बरा अच्छा लगता है, जिन्होंने एक बड़े वधिया पोर्ट्रेट्स बनाए ने जी, राइट जी। लेकिन हौली हौली जो मॉडर्न आर्ट की, जिन्होंने मॉडर्न कहने तो मैं समझदा कि पिकासो ने जो कुछ काम शुरू किए क्यूबिज्म के उत्ते, उन्हें कुछ लाइना दे विच कि असी एक इमेज तो एक मूर्त तो हट के अमूर्त वाल जो लैके आता आर्ट में जी। एक यूरोप दे विच जिहड़ी है कि बड़ी वड्डी कह लो कि रेवोल्यूशन आया आर्ट दे विच, जिथे आर्ट नूं सिर्फ मैनूं लगदा उहदी एक जरूरत भी सीगी क्योंकि कैमरे दी इनवेंशन हो गई और इंसानां नालों ज्यादा अच्छा कैमरा एक फोटो खिंच सकदा सी जी। और चित्रकारा ने यह सोचा कि जे कैमरा ये काम कर रहा है तो असी तो काम जाता रहेगा, फिर उन्होंने जिहड़ी लकीर है जां रंग है उन्होंने बड़ा अच्छा काम किया कि असी सिर्फ एक लैंडस्केप तक सीमित नहीं रहे, थोड़े जे रंगों के नाल, थोड़े जे लकीरों के नाल इमोशन जिहड़े ने वो कैनवस ते आने शुरू हुए जी। जी जिहड़ी एब्सट्रैक्ट पेंटिंग है, जिहड़ी थॉट प्रेजेंट करती है जी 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 जी, बिल्कुल बिल्कुल, थोड़े इमोशंस, थोड़े थॉट, थोड़ी इनर साइकी निकल के बाहर आती है पर उन्हें किसी मूर्त की लोड़ नहीं होती जी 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 जी। असि है तो मूर्त ही है लेकिन वो इन्नी योजना बंद नहीं होंगी, सिर्फ एब्सट्रैक्ट फॉर्म के जोड़ा है। मैनू लगता है कि मैं भी जोड़ा है कि क्योंकि मैं शुरू तो ही गुरु साहबान दस्वीर बना रहा, लेकिन मेरा एक छोटा जहा हादसा हो गया, उस तो बाद मैं वो तस्वीर बना ना सकिया क्योंकि मैं किसी ने पूछ लिया कि आर यू श्योर कि यह गुरु गोबिंद सिंह जी की ही तस्वीर है, तो मेरे को सीधा सीधा मेरे को आंसर सीगा कि नो आई एम नॉट श्योर, क्योंकि क्योंकि थोड़ा जहा इंसान जो थोड़ा जहा भी जागरूक हो गए, असि अजो जी असं आम बंद भी पूछ लीए ना घर तस्वीर लगिया हो, एक तस्वीर लगी है, लगी है साढ़े चाचे की, एक लगी है साढ़े पिता जी की जी, भावे दोनों दकल एक बराबर बराबर दिखदी हो, लेकिन फिर भी असं चूज कर दी है मेरे चाचे की शकल है, ये मेरे पिता जी की शकल है जी। तो असं कि किसी भी शकल में बना के कह दिए कि मेरे पिता गुरु गोबिंद सिंह की शकल है जी जी, वो बहुत मिसलीडिंग होंदा है। इस करके मैनू समझ आई कि मैनू थोड़ा जा मूर्त तो जिहड़ा गुरु साहिबान गुरु ग्रंथ साहिब दे विच अमूर्त की गल कर रहे हैं जी जी, सरगुण तो निर्गुण की गल कर रहे हैं जी, उहदे वल जाना चाहिए। और मैं क्योंकि चित्रकार हाँ, चित्र रहेगा तो सरगुण ही चित्र ही रहेगा, विजुअल ही रहेगा, लेकिन उहदे विच जे अगर निर्गुण की झलक असी दिखा सकते हैं, वह एहसास करा सकते हैं, फीडबैक है स्वाद जो अंदर का स्वाद है जी, जिहड़ा आनंद है, जिहड़ा जिहड़ा ब्लिस है, जिहड़ी अंदर का आनंद है ना, जिहड़ा जिहड़ा कहिंदे कि तुहाडा रस चुंदा है कि जिहड़ा तुहाडे अनहद नाथ तो जी जी, उहदा जिहड़ा स्वाद है ना वह आना शुरू हो जाता है। तो मैं सोचदा जदों स्वाद च आना शुरू हो जाए उदों असली कला शुरू होंदी है, उदों तुहाडे अंदर की पूरी झात जिहड़ी है वह तुहाडी कैनवस ते आउंदी है। और मेरी कोशिश यही होंगी कि मैं अपने अंदर की सांझ दूसरे लोगों नाल, देखण वालियां नाल अपनी कैनवस राही, अपने रंगों राही पा सकां जी जी। जसवंत जी, असी यू नो एज अ कम्यूनिटी, मैं मेरे व्यूअर्स, असी आर्ट विच इन्ने एजुकेटेड नहीं हैगे, सानू यू नो साडा जिहड़ा एजुकेशन सिस्टम रहा या सोसाइटल लेवल ते जिहड़े साडे एक्सपोजर हन, इतिहास की गल आपां फिर कर लैंदे आ, असी फलसफे की गल भी थोड़ी कर लैंदे आ, बट आर्ट नू समझना हाली साडे वास्ते एक यू नो इट्स अ चैलेंज। मैं अगर तुहाडे तों पुछा कि आर्ट दा की एसेंस तुसी देखदे हो, हाउ वुड यू सी, हाउ वुड यू डिस्क्राइब आर्ट, पर्टिकुलरली यू नो पेंटिंग, चित्रकला है
ਜੀ ਚਿੱਤਰਕਲਾ ਜਿਹੜੀ ਹੈ ਦੇਖੋ ਜੀ ਮੈਂ ਸਮਝਦਾ ਕਿ ਚਿੱਤਰਕਲਾ ਤੋਂ ਪਹਿਲਾਂ ਆਰਟ ਦੀ ਅਸੀਂ ਗੱਲ ਕਰਦੇ ਹਾਂ ਜੀ ਤੇ ਇੱਕ ਸਿੰਪਲ ਗੱਲ ਕਿਸੇ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਬੰਦਾ ਅਣਜਾਣ ਹੈ ਅਨਾੜੀ ਹੈ ਜੀ ਜਿਹਨੂੰ ਨਹੀਂ ਪਤਾ ਸਾਨੂੰ ਆਰਟ ਦਾ ਨਹੀਂ ਪਤਾ ਜੀ ਮੈਂ ਸਮਝਦਾ ਹਾਂ ਕਿ ਉਸ ਇਨਫੋਰਮੇਸ਼ਨ ਦਾ ਨਾ ਹੋਣਾ ਜਿਹੜਾ ਨਾ ਇਹ ਕੋਈ ਮਾੜੀ ਗੱਲ ਨਹੀਂ ਹੈ ਉਹਨੂੰ ਪੜਿਆ ਜਾ ਸਕਦਾ ਲੇਕਿਨ ਪਤਾ ਹੁੰਦਿਆਂ ਹੋਇਆ ਉਸ ਤੋਂ ਅਣਜਾਣ ਹੋਣਾ ਇਹ ਇੱਕ ਸਾਡੀ ਤਰਸਦੀ ਹੈ ਕਿ ਮੈਂ ਸਮਝਦਾ ਕਿ ਜਿਹੜਾ ਬੰਦਾ ਇੱਕ ਸੋਹਣੀ ਪਗੜੀ ਸਜਾਉਂਦਾ ਹੈ ਉਹ ਆਰਟਿਸਟ ਹੈ ਜੀ ਜਿਹੜਾ ਬੰਦਾ ਅੱਛਾ ਮੇਕਅਪ ਕਰਦਾ ਹੈ ਅਗਰ ਉਹਦੇ ਕੇਸ ਨੇ ਦਾੜੀ ਹੈ ਤੇ ਪ੍ਰੋਪਰ ਸਾਫ਼ ਸੁਥਰਾ ਕੱਪੜੇ ਛੱਪੜੇ ਵਧੀਆ ਪਾਉਂਦਾ ਹੈ ਆਈ ਮੀਨ ਆਰਟ ਕੀ ਹੈ ਤੁਸੀਂ ਕਿਸੇ ਵੀ ਜਗ੍ਹਾ ਤੇ ਲੁੱਕ ਨਾਈਸ ਲੁੱਕ ਐਲੀਗੈਂਟ ਲੁੱਕ ਬਿਊਟੀਫੁਲ ਤੁਸੀਂ ਕਹਿੰਦੇ ਹਾਂ ਯਾਰ ਇਹ ਬੰਦਾ ਨਾ ਇਹ ਆਰਟ ਕੀ ਐਕਸਪ੍ਰੈਸ਼ਨ ਹੈ ਇਹ ਬੰਦਾ ਐਕਸਪ੍ਰੈਸ ਕਰ ਸਕਦਾ ਆਪਣੇ ਆਪ ਨੂੰ ਜਸਵੰਤ ਜੀ ਇਹ ਗੱਲ ਅਸੀਂ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ द वे फॉरवर्ड तो फिर तू स्वागत है मैं तो होस्ट हरजोत सिंह जसवंत जी ब्रेक ते जान तो पहला तुसी सानू आर्ट दी जो एसेंस है उसकी गल दस रहे सीगे अपनी गल दसो जी प्लीज ਉਹ ਅਸੀਂ ਗੱਲ ਕੁਛ ਹੋਰ ਹੋ ਰਹੀ ਸੀ ਕਿ ਆਪਣਾ ਆਰਟ ਜਿਹੜਾ ਹੈਗਾ ਕਿਉਂਕਿ ਇੰਨਾ ਉਹ ਨਹੀਂ ਹੈਗਾ ਮੈਂ ਆਰਟ ਦੇ ਐਸੈਂਸ ਦੀ ਅਗਰ ਗੱਲ ਕਰੀਏ ਆਰਟ ਬੜੀ ਸਿੰਪਲ ਗੱਲ ਹੈ ਜੀ ਚਿੱਤਰਕਾਰੀ ਦੀ ਗੱਲ ਕਰੀਏ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਨਹੀਂ ਹੈ ਲੇਕਿਨ ਬਹੁਤ ਸਾਰਾ ਕੁਛ ਇਹਦੇ ਵਿੱਚ ਕਿਹਾ ਜਾਂਦਾ ਹੈ ਬੇਸਿਕਲੀ ਤਿੰਨ ਚੀਜ਼ਾਂ ਨੇ ਸਰ ਲਾਈਨ ਹੈ ਰੰਗ ਨੇ ਜੀ ਤੇ ਰੰਗਾਂ ਦੀਆਂ ਟੋਨਸ ਨੇ ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਹਰ ਇੱਕ ਗੱਲ ਕਹੀ ਜਾਂਦੀ ਹੈ ਆਰਟ ਦੇ ਵਿੱਚ ਜੀ ਲਾਈਨ ਜਿਹੜੀ ਹੈ ਉਹਨੂੰ ਅਸੀਂ ਮੈਜ਼ਰ ਵੀ ਕਰ ਸਕਦੇ ਹਾਂ ਕਿੰਨੀ ਲੰਬੀ ਲਾਈਨ ਹੈ ਕਿੰਨੀ ਮੋਟੀ ਲਾਈਨ ਹੈ ਮੈਜ਼ਰ ਕਰ ਸਕਦੇ ਇੱਕ ਰੰਗ ਉਹ ਤੋਲੇ ਵੀ ਜਾ ਸਕਦੇ ਉਹਨਾਂ 'ਚ ਵੇਟ ਹੁੰਦਾ ਭਾਰ ਹੁੰਦਾ ਰੰਗਾਂ ਦਾ ਤੇ ਉਸ ਤੋਂ ਬਾਅਦ ਤੀਜੀ ਚੀਜ਼ ਹੈ ਕਿ ਰੰਗਾਂ ਦੀਆਂ ਟੋਨਸ ਨੇ ਉਸ ਨੂੰ ਅਸੀਂ ਵਾਈਟ ਤੋਂ ਲੈ ਕੇ ਬਲੈਕ ਦੇ ਵਿੱਚ ਅਸੀਂ ਅਗਰ ਵੇਰੀਅੰਟ ਦੇਖੀਏ ਗ੍ਰੇਜ਼ ਨੂੰ ਲੈ ਕੇ ਉਹ ਟੋਨ ਸਾਰੀਆਂ ਉਹਦੇ ਵਿੱਚ ਆ ਜਾਂਦੀਆਂ ਵੱਖਰੇ ਵੱਖਰੇ ਰੰਗਾਂ ਦੀਆਂ ਟੋਨਸ ਨੂੰ ਜਦੋਂ ਅਸੀਂ ਕੁਛ ਖਾਸ ਲਾਈਨਾਂ ਵਿੱਚ ਬੰਨਦੇ ਹਾਂ ਤੇ ਅਸੀਂ ਕੋਈ ਵੀ ਇਨਰ ਐਕਸਪ੍ਰੈਸ਼ਨ ਜਿਹੜਾ ਸਾਡਾ ਜਿਹੜੇ ਸਾਡੇ ਅੰਦਰਲੇ ਤਜਰਬੇ ਨੇ ਉਹਨੂੰ ਅਸੀਂ ਕੈਨਵਸ ਦੇ ਉੱਤੇ ਪੇਪਰ ਦੇ ਉੱਤੇ ਉਲੀਕ ਸਕਦੇ ਹਾਂ ਔਰ ਦੂਸਰਿਆਂ ਨਾਲ ਸਾਂਝੇ ਕਰ ਸਕਦੇ ਹਾਂ ਜੀ ਜੀ ਅਸੀਂ ਤੁਹਾਡੀ ਕੁਛ ਪੇਂਟਿੰਗਸ ਦੇਖਦੇ ਹਾਂ ਹੁਣ ਇਹ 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 ਸਾਨੂੰ ਦੱਸੋਗੇ ਇਹ ਕੀ ਪੇਂਟਿੰਗ ਹੈ ਕੀ ਸੁਨੇਹਾ ਕੀ ਮੈਸੇਜ ਤੁਸੀਂ ਕਨਵੇ ਕਰ ਰਹੇ ਹੋ ਇਸ ਪੇਂਟਿੰਗ ਵਿੱਚ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਬੜਾ ਸਿੰਪਲ ਜੀ ਮੈਂ ਕੁਛ ਸ਼ਬਦ ਇੱਕ ਪੜਿਆ ਮੇਰੇ ਅੰਦਰ ਵਸਿਆ ਕਿ ਆਤਮਾ ਅਚੇਤ ਪੰਛੀ ਧਾਵਤ ਹੈ ਚਤਰ ਘੁੰਟ ਜਬੇ ਹੀ ਇਹ ਬਿਰਖ ਬੈਠੇ ਚਾਖੇ ਫਲ ਤਾਹ ਜੀ ਮਤਲਬ ਕਿ ਆਤਮਾ ਇੱਕ ਐਸਾ ਅਚੇਤ ਪੰਛੀ ਹੈ ਅਸੀਂ ਐਸੇ ਅਚੇਤ ਲੋਕ ਹਾਂ ਅਸੀਂ ਹਿਊਮਨਸ ਕਿ ਧਾਵਤ ਹੈ ਚਤੁਰਕੁੰਟ ਕਦੀ ਅਸੀਂ ਇਹ ਚੀਜ਼ ਲੱਭਦੇ ਹਾਂ ਕਦੀ ਅਸੀਂ ਇਹ ਚੀਜ਼ ਲੱਭਦੇ ਹਾਂ ਕਦੀ ਅਸੀਂ ਇਹਦੇ ਵਿੱਚ ਦੌੜਦੇ ਹਾਂ ਕਦੀ ਇੱਧਰ ਦੌੜਦੇ ਹਾਂ ਉਹ ਸਾਡੀ ਜਿਹੜੀ ਦੌੜ ਹੈ ਨਾ ਬੇਸਿਕਲੀ ਹੁੰਦੀ ਹੈ ਖੁਸ਼ੀ ਪ੍ਰਾਪਤ ਕਰਨ ਵਿੱਚ ਜੀ ਅਸੀਂ ਅੱਛੇ ਹੋ ਸਕੀਏ ਅਸੀਂ ਪੈਸਾ ਕਮਾ ਸਕੀਏ ਅਸੀਂ ਬੇਸਿਕਲੀ ਆਨੰਦ ਲੱਭ ਰਹੇ ਹੁੰਦੇ ਹਾਂ ਲੇਕਿਨ ਆਨੰਦ ਲੱਭਣ ਦਾ ਲੈਵਲ ਸਾਡਾ ਹੋ ਸਕਦਾ ਹੈ ਥੋੜ੍ਹਾ ਜਿਹਾ ਅਸੀਂ ਉਸਨੂੰ ਮੈਜ਼ਰ ਕਰਨਾ ਤਾਂ ਨਹੀਂ ਚਾਹੀਦਾ ਲੇਕਿਨ ਕਰ ਸਕਦੇ ਹਾਂ ਕਿ ਅਸੀਂ ਜਿਹੜੀਆਂ ਬਾਹਰੀ ਵਸਤੂਆਂ ਉਹਨਾਂ ਦੇ ਵਿੱਚੋਂ ਆਨੰਦ ਲੱਭਦੇ ਹਾਂ ਲੇਕਿਨ ਉਹ ਆਨੰਦ ਜਿਹੜਾ ਹੈ ਕਿ ਫਿਰ ਗੁਰੂ ਸਾਹਿਬ ਲਿਖ ਰਹੇ ਨੇ ਕਿ ਜਬੇ ਜੇ ਬਿਰਖ ਬੈਠੇ ਚਾਖੇ ਫਲ ਤਾਂ ਜੀ ਜੀ ਬਿਰਖ ਬੈਠਣ ਦਾ ਮਤਲਬ ਕਿ ਪੰਛੀ ਹੈ ਬਿਰਖ ਬੈਠਦਾ ਹੈ ਜਦੋਂ ਅਸੀਂ ਆਪਣੇ ਆਪ ਨਾਲ ਜੁੜ ਕੇ ਬੈਠਦੇ ਹਾਂ ਜਦੋਂ ਅਸੀਂ ਇਨਰ ਐਕਸਪਲੋਰੇਸ਼ਨ ਵੱਲ ਤੁਰਦੇ ਹਾਂ ਜਦੋਂ ਅਸੀਂ ਆਪਣੀ ਆਤਮਾ ਦੀ ਜਰਨੀ ਸ਼ੁਰੂ ਕਰਦੇ ਹਾਂ ਮਤਲਬ ਕਿ ਟਿਕ ਕੇ ਬੈਠ ਜਾਂਦੇ ਹਾਂ ਟਿਕਾਓ ਦੇ ਵਿੱਚ ਆ ਜਾਂਦੇ ਚਾਖੇ ਫਲ ਤਾਂ ਫਿਰ ਸਾਨੂੰ ਜਿਹੜਾ ਹੈ ਕਿ ਜਿਹੜਾ ਜਿਹੜੀ ਜਿਹੜੀ ਅਸੀਂ ਉਹ ਜਿਹੜਾ ਫਲ ਲੱਭ ਰਹੇ ਹਾਂ ਉਹ ਸਾਨੂੰ ਪ੍ਰਾਪਤ ਹੁੰਦਾ ਹੈ ਜਦੋਂ ਤੱਕ ਅਸੀਂ ਆਪਣੇ ਕੋਰ ਨਾਲ ਨਹੀਂ ਜੁੜਦੇ ਜਦੋਂ ਤੱਕ ਅਸੀਂ ਜਿਹੜਾ ਹੈਗਾ ਆਪਣੇ ਅੰਦਰ ਦੀ ਚਾਤ ਨਹੀਂ ਮਾਰਦੇ ਅੰਦਰ ਦੀ ਚਾਤ ਤਾਂ ਹੀ ਮਾਰੀ ਜਾ ਸਕਦੀ ਜੇ ਅਸੀਂ ਟਿਕਾਓ ਵਿੱਚ ਆਉਂਦੇ ਹਾਂ ਸੁਰਤੀ ਲਗਾਉਂਦੇ ਹਾਂ ਬੈਠਦੇ ਹਾਂ ਆਪਣੇ ਆਪ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ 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 ਸੋ ਇੱਦਾਂ ਦਾ ਕੁਛ ਲੈ ਕੇ ਮੈਂ ਉੜਦੇ ਹੋਏ ਪੰਛੀ ਦਿਖਾਇਆ ਕਿ ਹਰ ਜਗ੍ਹਾ ਜਿਹੜੇ ਉਹ ਭੱਜੇ ਫਿਰਦੇ ਹੈ ਲੇਕਿਨ ਜਿਹੜਾ ਪੰਛੀ ਕੋਈ ਅਗਰ ਟਿਕਾਓ 'ਚ ਆ ਜਾਏਗਾ ਜੀ ਸਿਗਨੀਫਾਈ ਕਰਦਾ ਹੈ ਇਹ ਪੰਛੀ ਬਿਲਕੁਲ ਅਸੀਂ ਜਿੱਦਾਂ ਹੁਣੇ ਗੱਲ ਕਰ ਰਹੇ ਆਤਮਾ ਅਚੇਤ ਪੰਛੀ ਜੀ
ਗੁਰਬਾਣੀ ਦੇ ਵਿੱਚ ਕਿਸੇ ਜਗ੍ਹਾ ਜਿਹੜਾ ਹੈਗਾ ਨਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੱਸ ਰਹੇ ਨੇ ਕਿ ਇੱਕ ਪੰਛੀ ਵਾਂਗ ਆਤਮਾ ਉਹ ਪੰਛੀ ਦਾ ਆਉਣਾ ਮੇਰੇ ਪੇਂਟਿੰਗ ਦੇ ਵਿੱਚ ਜ਼ਰੂਰੀ ਸੀਗਾ ਕਿਉਂਕਿ ਮੈਂ ਆਤਮਾ ਦੀ ਗੱਲ ਕਰ ਰਿਹਾ ਸੀ ਔਰ ਆਤਮਾ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਤੇ ਉਹ ਦੇਖਣ ਵਾਲੀ ਚੀਜ਼ ਨਹੀਂ ਹੈ ਸਿਰਫ ਮਹਿਸੂਸ ਕਰਨ ਵਾਲੀ ਚੀਜ਼ ਹੈ ਜੀ ਤੇ ਆਰਟਿਸਟ ਇੱਕ ਸਿੰਬਲ ਲੱਭਦਾ ਹੈ ਲੱਗਦਾ ਹੈ ਕੋਈ ਐਸਾ ਇੱਕ ਸਿੰਬਲ ਹੋਵੇ ਜਿਹਨੂੰ ਮੈਂ ਆਪਣੀਆਂ ਪੇਂਟਿੰਗ ਦੇ ਵਿੱਚ ਲਗਾ ਕੇ ਰਿਪ੍ਰੈਜੈਂਟ ਕਰ ਸਕਾਂ ਆਪਣਾ ਜਿਹੜਾ ਮੇਰਾ ਜਿਹੜਾ ਅਧਿਕ ਚੀਜ਼ ਹੈ ਉਸਨੂੰ ਦਿਖਾ ਸਕਾਂ ਜੀ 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 ਸੋ ਇਹ ਪੰਛੀ ਜਿਹੜੇ ਜ਼ਿਆਦਾਤਰ ਤੁਸੀਂ ਦੇਖੋਗੇ ਕਿ ਜ਼ਿਆਦਾਤਰ ਪੰਛੀ ਜਿਹੜੀਆਂ ਪੇਂਟਿੰਗਾਂ ਦੇ ਵਿੱਚ ਇਸ ਪੇਂਟਿੰਗ ਜਿਹੜੀ ਤੁਸੀਂ ਦੇਖ ਰਹੇ ਇਹਦੇ ਵਿੱਚ ਤਾਂ ਉਹ ਜਿੱਦਾਂ ਤੁਸੀਂ ਬੈਠੇ ਹੋਏ ਬਲਿਸ ਦੀ ਸਿਚੁਏਸ਼ਨ ਦੇ ਵਿੱਚ ਲੇਕਿਨ ਜਿਹੜਾ ਪੰਛੀ ਹੈ ਤੁਸੀਂ ਮੇਰੀਆਂ ਪੇਂਟਿੰਗਾਂ ਜ਼ਿਆਦਾਤਰ ਦੇਖੋਗੇ ਉਹ ਕਿਤੇ ਉਹ ਆ ਨਹੀਂ ਰਹੇ ਜਾ ਰਹੇ ਨੇ ਜੀ ਜੀ ਹੈ ਨਾ ਤੇ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਉਹ ਰਿਪ੍ਰੈਜੈਂਟ ਕਰਦੇ ਆ ਕਿ ਆਉਣਾ ਜਿਹੜਾ ਸਾਡਾ ਜਿੱਦਾਂ ਅਸੀਂ ਕਹਿੰਦੇ ਹਾਂ ਗੁਰਮੁਖ ਆਵੇ ਜਾਵੇ ਨੀ ਸੰਗ ਹੈ ਨਾ ਕਰਮੀ ਆਵੇ ਕੱਪੜਾ ਨਦਰੀ ਮੁੱਖ ਦੁਆਰ ਉਹ ਸਾਡੇ ਕਰਮਾਂ ਦੇ ਨਾਲ ਅਸੀਂ ਆ ਤਾਂ ਜਾਂਦੇ ਹਾਂ ਅੱਛੇ ਸਾਡੀ ਫਿਲਾਸਫੀ ਇਹ ਕਹਿੰਦੀ ਕਿ ਅਸੀਂ ਅੱਛੇ ਕਰਮ ਕਰਾਂਗੇ ਤਾਂ ਵਾਪਸ ਸਾਨੂੰ ਜਿਹੜਾ ਹੈਗਾ ਪਰਮਾਤਮਾ ਇਸ ਦੇਹ ਰੂਪੀ ਜਾਮਾ ਦੇਖ ਕੇ ਇੱਥੇ ਭੇਜੇਗੀ ਜੀ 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 ਰਾਈਟ ਲੇਕਿਨ ਖੇਡ ਇਹ ਹੈਗੀ ਹੈ ਕਿ ਅਸੀਂ ਨਿੱਜ ਘਰ ਵਾਪਸ ਕਿੱਦਾਂ ਜਾਣਾ ਜੀ ਉਸ ਖੇਡ ਨੂੰ ਮੈਂ ਆਪਣੇ ਪੇਂਟਿੰਗ ਦੇ ਵਿੱਚ ਇਨਕਾਰਪੋਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿੰਨੀ ਕੁ ਮੈਨੂੰ ਆਪਣੇ ਆਪ ਤੋਂ ਸਕ੍ਰਿਪਚਰਸ ਤੋਂ ਸਮਝ ਆਉਂਦੀ ਹੈ ਔਰ ਪੰਛੀ ਜਿਹੜੇ ਨੇ ਉਹ ਨਿੱਜ ਘਰ ਵਾਪਸ ਜਾਣ ਦੀ ਉਡਾਨ ਦੇ ਵਿੱਚ ਨੇ ਜੀ ਜੀ ਤੇ ਇਹ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਜੀ ਜੀ ਨਹੀਂ ਬਹੁਤ ਖੂਬਸੂਰਤ ਗੱਲ ਹੈ ਤੇ ਇਹ ਜਿਹੜੀ ਪੇਂਟਿੰਗ ਸਾਡੇ ਸਾਹਮਣੇ ਹੈ ਇਸ ਦੇ ਵਿੱਚ ਕੀ ਦਰਸਾਇਆ ਜਾ ਰਿਹਾ ਹੈ ਇਹ ਸਰ ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨਾ ਇਹਦੇ ਵਿੱਚ ਇਹ ਪਹਿਲੀ ਸਟੇਜ ਦੀ ਪੇਂਟਿੰਗ ਹੈ ਮੇਰੀ ਜੀ ਇਹਦੇ ਵਿੱਚ ਕਲਰ ਵੀ ਜਿਹੜੇ ਜੇ ਅਸੀਂ ਕਿਉਂਕਿ ਆਪਣੇ ਸਿੱਖਜ਼ਮ ਦੇ ਵਿੱਚ ਅਸੀਂ ਜ਼ਿਆਦਾ ਇਸਨੂੰ ਤਰਜੀਹ ਨਹੀਂ ਦਿੰਦੇ ਲੇਕਿਨ ਅਸੀਂ ਅਗਰ ਹਿੰਦੁਸਤਾਨੀ ਫਲਸਫੇ ਦੀ ਗੱਲ ਕਰੀਏ ਤੇ ਅਸੀਂ ਚੱਕਰਾਂ ਨਾਲ ਜੋੜਦੇ ਹਾਂ ਕਲਰਸ ਦੇ ਨਾਲ ਜੋੜਦੇ ਹਾਂ ਹਰ ਚੀਜ਼ ਜੀ ਕਿ ਐਨਰਜੀ ਚੱਕਰਾਂ ਜਿਹੜੇ ਨੇ ਕਿ ਸਾਡਾ ਜਿਹੜਾ ਪਹਿਲਾ ਚੱਕਰਾ ਜਿਹਦੇ ਵਿੱਚ ਅਸੀਂ ਬੈਠਦੇ ਹਾਂ ਉਹ ਜਿਹਨੂੰ ਮੂਲਾਧਾਰ ਕਹਿੰਦੇ ਨੇ ਫਿਰ ਤੁਸੀਂ ਜਿਹੜਾ ਹੈਗਾ ਸਵਾਦਿਸ਼ਟਾਨ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਤੁਹਾਡਾ ਜਿਹੜਾ ਤੀਸਰਾ ਚੱਕਰ ਹੈ ਨਾਭੀ ਦੇ ਵਿੱਚ ਜਿਹੜਾ ਹੈਗਾ ਉਹਦਾ ਰੰਗ ਪੀਲਾ ਹੁੰਦਾ ਹੈ ਜੀ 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 ਅਸੀਂ ਲਾਲ ਰੰਗ ਤੋਂ ਔਰੇਂਜ ਰੰਗ ਤੋਂ ਪੀਲੇ ਰੰਗ ਤੱਕ ਇਹ ਇੱਕ ਹੱਠ ਯੋਗੀ ਦੀ ਯੋਗੀਆਂ ਦੀ ਟੈਕਨੀਕ ਹੈ ਯੋਗੀਆਂ ਵਾਲਾ ਕਿ ਮੈਂ ਕੁਛ ਪ੍ਰਾਪਤ ਕਰਨਾ ਬੈਠਣਾ ਚਾਹੇ ਮੈਂ ਬੈਠ ਕੇ ਪ੍ਰਾਪਤ ਕਰ ਰਿਹਾ ਚਾਹੇ ਮੈਂ ਯੋਗਾ ਦੇ ਆਸਣਾਂ ਰਾਹੀਂ ਕਰ ਰਿਹਾ ਚਾਹੇ ਮੈਂ ਸਕ੍ਰਿਪਚਰ ਪੜ੍ਹ ਕੇ ਗੁਰੂ ਦੇ ਚਰਨਾਂ 'ਚ ਬੈਠ ਕੇ ਕੁਛ ਕਰ ਰਿਹਾ ਤੇ ਉਹ ਜਿਹੜੀ ਅਵਸਥਾ ਹੈ ਤੀਸਰੇ ਚੱਕਰ ਵਾਲੀ ਜਿਹੜੀ ਹੈ ਇਸ ਪੇਂਟਿੰਗ ਦੇ ਵਿੱਚ ਉਹ ਮੈਂ ਉਦਾਂ ਦੇ ਰੰਗ ਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਉਹ ਇਨਸਾਨ ਜਿਹੜਾ ਬੈਠ ਕੇ ਜਦੋਂ ਜੁੜ ਰਿਹਾ ਹੈ ਆਪਣੇ ਆਪ ਦੇ ਨਾਲ ਜੀ ਤੇ ਉੱਪਰ ਜਿਹੜੀ ਥੋੜੀ ਜਿਹੀ ਐਬਸਟ੍ਰੈਕਸ਼ਨ ਦਿਖਦੀ ਹੈ ਇਹਦੇ ਪੇਂਟਿੰਗ ਦੇ ਵਿੱਚ ਥੋੜਾ ਜਿਹਾ ਸੈਂਗਲ ਤੋਂ ਸ਼ਾਇਦ ਉਹ ਮੂਨ ਨਹੀਂ ਦਿਖਦਾ ਕਿ ਜਿਹੜਾ ਫਸਟ ਕ੍ਰਿਸੈਂਟ ਹੈ ਜਿਹੜਾ ਫਸਟ ਮੂਨ ਦਿਖਦਾ ਪਹਿਲੀ ਲਾਈਟ ਜਿਹਨੂੰ ਅਸੀਂ ਸਿੰਬੋਲਿਕ ਤੌਰ ਤੇ ਕਹਿ ਲੈਂਦੇ ਹਾਂ ਨਾ ਕਿ ਜਿੱਥੋਂ ਕਿ ਕ੍ਰਿਸੈਂਟ ਜਿਹੜਾ ਹੁੰਦਾ ਇਸ ਤੋਂ ਅਸੀਂ ਫੁੱਲ ਮੂਨ ਨੂੰ ਨਹੀਂ ਅਸੀਂ ਜ਼ਿਆਦਾ ਤਰਜੀਹ ਦਿੰਦੇ ਅਸੀਂ ਦਿੰਦੇ ਹਾਂ ਨਵੇਂ ਮੂਨ ਨੂੰ ਜੀ ਜਿੱਥੋਂ ਸਾਡੀ ਹੌਲੀ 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 ਉਹ ਵੱਧਦਾ ਹੈ ਜੀ ਜਦੋਂ ਫੁੱਲ ਮੂਨ ਹੁੰਦਾ ਹੈ ਉਹ ਸਿੰਬਲ ਹੁੰਦਾ ਹੈ ਉਸ ਤੋਂ ਬਾਅਦ ਉਹ ਘਟਣਾ ਸ਼ੁਰੂ ਹੋ ਜਾਂਦਾ ਜੀ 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 ਨਿੱਜ ਘਰ ਵਾਪਸ ਜਾਣ ਦਾ ਟਾਈਮ ਆ ਜਾਂਦਾ ਕਿ ਅੱਛਾ ਤੂੰ ਜੀਵਨ ਜੀ ਲਿਆ ਤੂੰ ਫੁੱਲ ਮੂਨ ਤੇ ਹੈ ਇਸ ਤੋਂ ਬਾਅਦ ਵਾਪਸ ਜਾਣ ਦੀ ਤਿਆਰੀ ਕਰਦੇ ਜੀ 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 ਲੇਕਿਨ ਜਦੋਂ ਅਸੀਂ ਧਿਆਨਿਸਟ ਹੋ ਕੇ ਬੈਠਦੇ ਹਾਂ ਔਰ ਮੂਨ ਦਾ ਸਿੰਬਲ ਇਹ ਦੱਸਦਾ ਹੈ ਕਿ ਸਾਡਾ ਨਵਾਂ ਚੰਨ ਚੜ੍ਹ ਗਿਆ ਚਲੋ ਜੀ ਨੈਕਸਟ ਪੇਂਟਿੰਗ ਦੇਖਦੇ ਹਾਂ ਆਪਾਂ ਇਹ ਵੀ ਸੇਮ ਉਹੀ ਪੇਂਟਿੰਗ ਹੈ ਇਸ ਨੂੰ ਚੇਂਜ ਕਰ ਲਓ ਜੀ ਹਾਂਜੀ ਮੈਨੂੰ ਲੱਗਦਾ ਇਹ ਵੀ ਉਦਾਂ ਦੀ ਕੋਈ ਪੇਂਟਿੰਗ ਹੈ ਉਸੇ ਰੂਪ ਦੇ ਵਿੱਚ ਹੀ ਹੈਗਾ ਜੀ ਜੀ ਸਾਰੀ ਇਹ ਮਿਸਟਿਸਿਜ਼ਮ ਦੀ ਪੇਂਟਿੰਗਸ ਹਨ ਹਾਂਜੀ ਇਸ ਪੇਂਟਿੰਗ ਵਿੱਚ ਕਿਧਰ ਛਾਇਆ ਜਾ ਰਿਹਾ ਇਸ ਪੇਂਟਿੰਗ ਦੇ ਵਿੱਚ ਜੇ ਮੈਂ ਕੁਝ ਵੀ ਕਹਿ ਰਿਹਾ ਹੋਵਾਂਗਾ ਨਾ ਜੀ ਉਹ ਸੱਚ ਨਹੀਂ ਹੋਏਗਾ ਅੱਛਾ ਕਿਉਂਕਿ ਜਿਹੜੀ ਗੱਲ ਨਿਸ਼ਬਦ ਹੁੰਦੀ ਹੈ ਉਹ ਜਦੋਂ ਹੀ ਅਸੀਂ ਸ਼ਬਦਾਂ ਦੇ ਵਿੱਚ ਬੰਨ ਦਿੰਦੇ ਹਾਂ ਉਸਨੂੰ ਜੀ ਜੀ ਉਸ ਦੇ ਮਨ ਚੇਂਜ ਹੋ ਜਾਂਦੇ ਆ ਉਹ ਸੱਚ ਤੋਂ ਝੂਠ ਹੋ ਜਾਂਦਾ ਜਦ ਤੱਕ ਸੱਚ ਹੈ ਜੀ ਜਦੋਂ ਹੀ ਲਿਖਿਆ ਜਾਂਦਾ ਨਾ ਸੱਚ ਤਾਂ ਹੀ ਅਸੀਂ ਕਹਿੰਦੇ ਹਾਂ ਅਵਲ ਜਿਹੜਾ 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 ਹੈਗਾ ਨਾ ਕੀ ਕਹਿੰਦੇ ਆ ਅਲਖ ਹੈ ਲਿਖਿਆ ਨਹੀਂ ਜਾ ਸਕਦਾ ਜਦੋਂ ਅਸੀਂ ਲਿਖਤ ਵਿੱਚ ਲੈ ਆਉਂਦੇ ਹਾਂ ਉਹ ਇੱਕ ਸਿੰਬਲ ਬਣ ਜਾਂਦਾ ਲੇਕਿਨ ਫਿਰ ਵੀ ਆਰਟਿਸਟ ਦੇ ਤੌਰ ਤੇ ਮੈਂ ਰਿਪ੍ਰੈਜੈਂਟੇਸ਼ਨ ਇਸ ਚੀਜ਼ ਦੀ ਹੈ ਕਿ ਜਦੋਂ ਤੁਸੀਂ ਸਮਾਧਿਸ਼ਟ ਹੈ ਤੁਸੀਂ ਬੈਠੇ ਹੈ
ਆਲੇ ਦੁਆਲੇ ਜਿਹੜਾ ਇਨਵਾਇਰਮੈਂਟ ਬਣਿਆ ਉਹ ਇੱਕ ਸਮਾਧੀ ਦੇ ਵਿੱਚ ਤੁਹਾਡਾ ਇੱਕ ਐਕਸਪੀਰੀਅੰਸ ਹੈ ਜਿਹਦੇ ਵਿੱਚ ਤੁਹਾਨੂੰ ਕੁਛ ਲੋਕ ਇਹਨੂੰ ਕਹਿਣਗੇ ਕਿ ਵੀ ਨਾਦ ਸੁਣ ਰਿਹਾ ਹੈ, ਕੁਛ ਕਹਿਣਗੇ ਉਹਨੂੰ ਡਿਵਾਈਨ ਲਾਈਟ ਦੀ ਐਕਸਪੀਰੀਅੰਸ ਹੋ ਰਿਹਾ ਹੈ ਜੀ। ਲੇਕਿਨ ਉਸ ਤੋਂ ਅੱਗੇ ਦੀ ਗੱਲ ਹੁੰਦੀ ਹੈ ਜਦੋਂ ਕਿ ਤੁਹਾਨੂੰ ਕੁਛ ਹੋਰ ਐਂਟੀਟੀਜ਼ ਦੇ ਦਰਸ਼ਨ ਹੋਣੇ ਸ਼ੁਰੂ ਹੁੰਦੇ, ਉਹ ਤੁਹਾਨੂੰ ਆਪਣੇ ਵੱਲ ਪੁੱਲ ਕਰਦੇ ਨੇ ਜੀ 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 ਤੇ ਉਹ ਇੱਕ ਸਿੰਬਲ ਲੈ ਕੇ ਜਿਹੜਾ ਕਿ ਆਪਣੇ ਵੱਲ ਹੱਥ ਵਧਾ ਲਿਆ। ਜਿੱਦਾਂ ਅਸੀਂ ਕਹਿੰਦੇ ਹਾਂ ਕਿ ਵੀ ਅਸੀਂ ਇੱਕ ਕਦਮ ਪਰਮਾਤਮਾ ਵੱਲ ਚੱਲਦੇ ਹਾਂ ਤੇ ਉਹ 10 ਕਦਮ ਸਾਡੇ ਵੱਲ ਚੱਲਦਾ ਹੈ, ਉਹ ਪਰਮਾਤਮਾ ਆਪਣਾ ਹੱਥ ਦੇ ਕੇ ਆਪਣੀ ਬਾਹ ਸਾਡੇ ਵੱਲ ਕਰਕੇ ਤੁਹਾਨੂੰ ਪੁੱਲ ਕਰਦਾ ਹੈ, ਤੁਹਾਡੀ ਆਤਮਾ ਨੂੰ ਉੱਪਰ ਚੁੱਕਦਾ ਹੈ, ਪੁੱਲ ਕਰਦਾ ਹੈ। ਇੱਦਾਂ ਦਾ ਕੁਛ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਇਸ ਤਸਵੀਰ ਵਿੱਚ ਜੀ। ਅਗਲੀ ਪੇਂਟਿੰਗ ਵੇਖਦੇ ਹਾਂ ਆਪਾਂ। ਇਹ ਦੇਖੋ ਇਹ ਸਾਰੀ ਪੇਂਟਿੰਗਸ ਨਿਹਾਇਤ ਹੀ ਥੋਟਫੁੱਲ, ਨੋਟ ਜਸਟ ਵੈਰੀ ਬਿਊਟੀਫੁੱਲ ਬਟ ਨਿਹਾਇਤ ਹੀ ਥੋਟਫੁੱਲ ਹਨ। ਔਰ ਇਹ ਆਈ ਥਿੰਕ ਦਿਸ ਇਜ਼ ਦ ਐਸੈਂਸ ਆਫ ਮਾਡਰਨ ਆਰਟ, ਜਿਸਦੇ ਜੋ ਤੁਸੀਂ ਥੋਟ ਹੈ ਉਹ ਕਨਵੇ ਕਰਦੇ ਹੋ। ਇਜ਼ ਦੈਟ ਰਾਈਟ ਟੂ ਸੇ? ਬਿਲਕੁਲ ਬਿਲਕੁਲ ਠੀਕ ਹੈ ਜੀ ਜੀ। ਜਿੱਦਾਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਆਤਮ ਮੰਥਨ ਹੈ ਜੀ ਜੀ। ਕਿ ਜਦੋਂ ਤੁਸੀਂ ਲੱਭ ਰਹੇ ਹੁੰਦੇ ਇੱਕ ਤਾਂ ਚੁੱਪ ਕਰਕੇ ਬੈਠ ਜਾਣਾ ਜੀ, ਬਾਹਰ ਨਾਲੋਂ ਟੁੱਟਣਾ, ਲੇਕਿਨ ਅੰਦਰ ਜਿਹੜਾ ਹੈ ਨਾ ਜਿਹਨੂੰ ਅਸੀਂ ਸ਼ਾਂਤੀ ਕਹਿੰਦੇ ਹਾਂ, ਪੀਸ ਕਹਿੰਦੇ ਹਾਂ, ਜਿੱਥੇ ਕੋਈ ਆਵਾਜ਼ ਨਹੀਂ, ਜਦੋਂ ਅਸੀਂ ਉੱਥੇ ਪਹੁੰਚਦੇ ਹਾਂ। ਦਰਅਸਲ ਹਰਜੋਤ ਜੀ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਹੈ ਇਨਰ ਜਰਨੀ ਦੀ, ਕਿ ਅਸਲੀ ਅੰਦਰ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਬਾਹਰ ਦੀਆਂ ਆਵਾਜ਼ਾਂ ਨਾਲੋਂ ਜ਼ਿਆਦਾ ਉੱਚੀਆਂ ਨੇ ਜੀ। ਅੰਦਰ ਦਾ ਸ਼ੋਰ ਜਿਹੜਾ ਨਾ ਉਹਨੂੰ ਉਹਦੇ ਤੋਂ ਚੁੱਪ ਕਰਨਾ, ਉਹਦੇ ਵਿੱਚ ਜਿਹੜਾ ਹੈਗਾ ਨਾ ਬੈਠਣਾ। ਇਹ ਤਸਵੀਰ ਦੱਸਦੀ ਜਿੱਦਾਂ ਹੱਥ ਜਿਹੜੇ ਨੇ ਕੁਛ ਉਹਦੇ ਵਿੱਚ ਨੇ, ਮੂਵਮੈਂਟਸ ਦੇ ਵਿੱਚ ਨੇ ਜੀ। ਅੰਦਰ ਦੇ ਸ਼ੋਰ ਦੇ ਵਿੱਚੋਂ ਚੁੱਪ ਹੋਣਾ ਜਿਹੜਾ ਹੈ, ਔਰ ਕਿਉਂਕਿ ਅਸੀਂ ਸਿੱਖ ਘਰਾਂ 'ਚ ਪੈਦਾ ਹੋਏ ਹਾਂ, ਸਾਡਾ ਜਿਹੜਾ ਗੁਰੂ ਮੰਤਰ ਹੈ ਉਹ ਵਾਹਿਗੁਰੂ ਹੈ ਜੀ, ਉਹੀ ਰਿਪ੍ਰੈਜੈਂਟ ਕਰਦਾ। ਉੱਦਾਂ ਦੇ ਮੈਂ ਕੁਛ ਜਿਹੜਾ ਹੈਗਾ ਤੁਹਾਡੇ ਜਿਸ ਨੂੰ ਅਸੀਂ ਛੇਵਾਂ ਪੰਜਵਾਂ ਚੱਕਰ ਕਹਿੰਦੇ ਹਾਂ ਜੀ, ਇੱਥੋਂ ਤੱਕ ਦੀ ਗੱਲ ਕਰਦਾ ਕਿ ਵੀ ਜਦੋਂ ਤੱਕ ਉਹ ਬਲੂ ਕਲਰ ਲਗਾ ਕੇ ਜਿਹੜਾ ਵਾਹਿਗੁਰੂ ਦਾ ਸਿਮਰਨ ਹੈ, ਇਸ ਤੋਂ ਅਗਲਾ ਹੋ ਸਕਦਾ ਕੋਈ ਚਿੱਤਰ ਹੋਵੇ, ਜਿਹੜਾ ਮੈਂ ਆਗਿਆ ਚੱਕਰ ਤੱਕ ਦੀ ਗੱਲ ਕਰ ਰਿਹਾ, ਕਿ ਇਹ ਉਹ ਸਥਿਤੀ ਹੈ ਜਿਹਦੇ ਵਿੱਚ ਅਸੀਂ ਬੈਠ ਕੇ ਅੰਦਰ ਬੈਠ ਕੇ ਅੰਦਰ ਦੇ ਸਾਡੇ ਜਿਹੜੇ ਡੀਮਨਸ ਨੇ, ਅੰਦਰ ਦੀ ਜਿਹੜੀ ਕਸ਼ਮਕਸ਼ ਹੈ ਉਹਦੇ ਨਾਲ ਅਸੀਂ ਸਵਾਲ ਜਵਾਬ ਕਰਦੇ ਹਾਂ ਜੀ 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 ਜੀ। ਬਹੁਤ ਖੂਬਸੂਰਤ। ਅਗਲੀ ਤਸਵੀਰ ਆਪਾਂ ਵੇਖੀਏ। ਹਾਂਜੀ, ਇਸ ਤਸਵੀਰ ਦੇ ਵਿੱਚ ਜਿਹੜਾ ਹੈਗਾ ਕਿ ਉਹ ਵੱਖਰੇ ਵੱਖਰੇ ਮੈਂ ਪੈਨਲ ਬਣਾਏ ਨੇ, ਕਿ ਉਹ ਇੱਕ ਰਿਪ੍ਰੈਜੈਂਟ ਕਰਦਾ ਜੀ ਇੱਕ ਤੁਹਾਡੇ ਖਿਆਲਾਂ ਦਾ ਘੋੜਾ ਹੈ ਜਿਹਦੇ ਉੱਤੇ ਇੱਕ ਇਨਸਾਨ ਨੂੰ ਵੀ ਜਿਹੜਾ ਕਿਉਂਕਿ ਆਤਮਾ ਹੈ ਜਾਂ ਕ੍ਰੀਚਰ ਹੈ, ਨਾ ਮੈਂ ਉਹਨੂੰ ਪਤਾ ਨਾ ਔਰਤ ਹੈ, ਇੱਦਾਂ ਦਾ ਕੁਛ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਉਹ ਬਹੁਤ ਸਾਰੇ ਬਲੋਕਸ ਨੇ ਆਲੇ ਦੁਆਲੇ, ਪੈਨਲਸ ਨੇ, ਕੋਈ ਸਾਹਮਣੇ ਹੈ, ਕੋਈ ਖੱਬੇ ਬੰਨੇ ਹੈ, ਕੋਈ ਸੱਜੇ ਬੰਨੇ ਹੈ, ਕੋਈ ਉੱਪਰ ਹੈ, ਕੋਈ ਨੀਚੇ ਹੈ। ਔਰ ਦੇਖਣ ਨੂੰ ਤੁਸੀਂ ਅਗਰ ਪੇਂਟਿੰਗ ਨੂੰ ਨਜ਼ਦੀਕ ਤੋਂ ਦੇਖੋਗੇ ਤੁਹਾਨੂੰ ਏਦਾਂ ਲੱਗੇਗਾ ਕਿ ਹਰ ਪੈਨਲ ਆਪਣੇ ਆਪ 'ਚ ਕੰਪਲੀਟ ਹੈ ਜੀ, ਲੇਕਿਨ ਸੈਂਟਰ ਦੇ ਵਿੱਚ ਇੱਕ ਸਰਕਲ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਉਹ ਗੋਲਡਨ ਫੋਇਲ ਲਗਾ ਕੇ, ਗੋਲਡ ਦਾ ਯੂਜ਼ ਕਰਕੇ, ਰੀਅਲ ਯੂਜ਼ ਕਰਕੇ ਉਹਦੇ ਵਿੱਚ ਮੂਲ ਮੰਤਰ ਜਿਹੜਾ ਹੈਗਾ ਉਹ ਮੈਂ ਲਿਖਿਆ ਜੀ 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 ਜੀ। ਉਹਦੇ ਵਿੱਚ ਅਸੀਂ ਜਿਹੜੀ ਬਾਹਰ ਦੀਆਂ ਭਟਕਣਾਵਾਂ ਜਾਂ ਜਿਹੜੇ ਬਲੋਕਸ ਨੇ ਉਹਨਾਂ ਤੋਂ ਸਾਨੂੰ ਜਿਹੜਾ ਹੈਗਾ ਬਚਣ ਵਾਸਤੇ ਮੂਲ ਮੰਤਰ ਸਾਡੇ ਲਈ ਇੱਕ ਰਸਤਾ ਹੋ ਸਕਦਾ ਹੈ, ਕਿ ਇੱਕ ਓਮਕਾਰ ਸਤਨਾਮ ਜੀ, ਸੱਚਾ ਨਾਮ ਜਿਹੜਾ ਹੈ ਉਹ ਇੱਕ ਓਮਕਾਰ ਹੀ ਹੈ। ਔਰ ਉਸ ਤੋਂ ਅੱਗੇ ਸ਼ੁਰੂ ਹੁੰਦਾ ਕਿ ਉਹ ਹੈ ਕਿਆ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ। ਔਰ ਇਹ ਬੜੀਆਂ ਅਧਿਕ ਚੀਜ਼ਾਂ ਨੇ ਜਿਹਨਾਂ ਨੂੰ ਜਿਹੜਾ ਹੈਗਾ ਸਾਡੀ ਜਿਹੜੀ ਇਨਰ ਜਰਨੀ ਹੈ ਜੀ ਉਹਦੇ ਵਿੱਚ ਅਸੀਂ ਐਕਸਪੀਰੀਅੰਸ ਕਰਦੇ ਹਾਂ ਜੀ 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 ਜੀ। ਜਸਵੰਤ ਸਿੰਘ, ਇਹ ਪਿਕਚਰਸ ਨਿਹਾਇਤ ਹੀ ਖੂਬਸੂਰਤ ਔਰ ਨਿਹਾਇਤ ਹੀ ਜਿਹੜਾ ਫਲਸਫਾ ਹੈ ਉਸਨੂੰ ਬੜੀ ਕਲੀਅਰਲੀ ਡਿਪਿਕਟ ਕਰਦੀਆਂ ਹਨ। ਮੈਂ ਇਹ ਸਾਡੀ ਕਮਿਊਨਿਟੀ ਵਿੱਚ ਕਿੱਥੇ ਤੱਕ ਪਹੁੰਚੀ ਹਨ, ਕਿੰਨਾ ਸਾਨੂੰ ਐਜ਼ ਅ ਕਮਿਊਨਿਟੀ ਇਨ ਪੇਂਟਿੰਗਸ ਦਾ ਐਕਸਪੋਜਰ ਹੈ, ਅਸੀਂ ਇਹਨਾਂ ਦਾ ਬੈਨੀਫਿਟ ਲੈ ਸਕੇ ਹਾਂ, ਉਸ ਬਾਰੇ ਗੱਲ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ। ਦ ਵੇ ਫਾਰਵਰਡ ਇਜ ਤੁਹਾਡਾ ਫਿਰ ਤੋਂ ਸਵਾਗਤ ਹੈ, ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਜਸਵੰਤ ਜੀ, ਬਹੁਤ ਹੀ ਖੂਬਸੂਰਤ ਪੇਂਟਿੰਗਸ ਔਰ ਕੁਛ ਪੋਰਟਰੇਟਸ ਵੀ ਆਪਾਂ ਵੇਖੇ ਸੀਗੇ, ਇਹ ਜਿਹੜੀ ਡਿਟੇਲ ਹੈ ਇਹ ਨਿਹਾਇਤ ਹੀ ਮਿਹਨਤ ਦਾ, ਨਿਹਾਇਤ ਹੀ ਸਕਿੱਲਡ ਵਰਕ ਹੈਗਾ। ਇਹ ਕਿੰਨਾ ਟਾਈਮ ਲੱਗਦਾ ਹੈ ਇੱਕ ਇੱਦਾਂ ਦੀ ਪੇਂਟਿੰਗ ਬਣਾਉਣ ਲਈ? ਦੇਖੋ ਜੀ, ਵੈਸੇ ਤਾਂ ਇੱਕ ਤਸਵੀਰ ਬਣਾਉਣ ਲਈ ਸਦੀਆਂ ਲੱਗਦੀਆਂ ਨੇ ਜੀ,
ਕਿਉਂਕਿ ਜੇ ਮੈਂ ਪਿਛਲੇ 40 ਸਾਲ ਤੋਂ ਇਹ ਕੰਮ ਕਰ ਰਿਹਾ ਤੇ ਪਿਛਲੇ 40 ਸਾਲ ਪਲੱਸ ਕੋ 15-20 ਦਿਨ ਮਹੀਨਾ ਜਿਹੜਾ ਇਸ ਪੇਂਟਿੰਗ ਨੂੰ ਬਣਾਉਣ ਲੱਗਿਆ ਇਹ ਸਾਰਾ ਟਾਈਮ ਜਿਹੜਾ ਨਹੀਂ ਕਾਊਂਟ ਕਰਦਾ ਜੀ ਲੇਕਿਨ ਡਿਪੈਂਡ ਕਰਦਾ ਕਿ ਕਿਹੜੀ ਤਸਵੀਰ ਹੈ ਕਿੰਨੀ ਕੁ ਡਿਟੇਲ ਉਹਦੇ ਵਿੱਚ ਚਾਹੀਦੀ ਹੈ ਔਰ ਕਿੱਥੇ ਕਿੰਨੀ ਡਿਟੇਲ ਆਰਟਿਸਟ ਜਿਹੜਾ ਹੈਗਾ ਉਹਦੇ ਵਿੱਚ ਰੱਖਦਾ ਹੈ ਔਰ ਟਾਈਮ ਦੀ ਕੋਈ ਬੰਦਿਸ਼ ਨਹੀਂ ਕਈ ਵਾਰੀ ਲੋਕੀ ਮੈਨੂੰ ਪੁੱਛਦੇ ਨੇ ਕਿ ਇਹ ਤਸਵੀਰ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ ਹੈ ਜੀ ਔਰ ਉਹ ਮੇਰੇ ਲਈ ਖੁਦ ਦੱਸਣਾ ਮੁਸ਼ਕਲ ਹੁੰਦਾ ਮੈਂ ਇਹੀ ਕਹਿੰਦਾ ਹੁੰਦਾ ਕਿ ਵੀ ਇਹ ਪਿਛਲੇ 4,000 ਸਾਲ ਲੱਗੇ ਜੋ ਮੇਰੇ ਪੁਰਖਿਆਂ ਨੇ ਦਾਦਿਆਂ ਪੜਦਾਦਿਆਂ ਨੇ ਆਰਟਿਸਟਾਂ ਦੀ ਮੈਂ ਗੱਲ ਕਰ ਰਿਹਾ ਮੇਰੇ ਜਨੈਟਿਕ ਫਾਦਰ ਮਦਰ ਤਾਂ ਪੁਰਖਿਆਂ ਦੀ ਗੱਲ ਨਹੀਂ ਕਰ ਰਿਹਾ ਉਹਨਾਂ ਨੇ ਜੋ ਸਿੱਖਿਆ ਸੀਗਾ ਉਹ ਸਾਰਾ ਐਕਸਪੀਰੀਅੰਸ ਉਹਨਾਂ ਤੋਂ ਜੋ ਮੈਂ ਸਿੱਖਿਆ ਉਹ ਸਾਰਾ ਸਮਾਂ ਲੈ ਕੇ ਹੁਣ ਤੱਕ ਦਾ ਸਮਾਂ ਜਿਹੜਾ ਇਹ ਤਸਵੀਰ ਬਣਾਉਣ ਲੱਗਿਆ ਜੀ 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 ਨਹੀਂ ਜਸਵੰਤ ਜੀ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਦੇਖੋ ਹਰ ਸੋਸਾਇਟੀ ਵਿੱਚ ਆਰਟ ਹੈਗਾ ਔਰ ਅਸੀਂ ਵੈਸਟ ਵਿੱਚ ਇਹ ਚੀਜ਼ ਜ਼ਿਆਦਾ ਦੇਖਦੇ ਹਾਂ ਕਿ ਜਿਹੜਾ ਆਰਟ ਹੈ ਉਸਦੀ ਜਿਹੜੀ ਪੇਟਰੋਨੇਜ ਹੈ ਉਸ ਨੂੰ ਪ੍ਰਮੋਟ ਜਿਹੜਾ ਕਰਨਾ ਉਸਦੇ ਵਿੱਚ ਲੋਕਾਂ ਦਾ ਉਸ ਆਰਟ ਨੂੰ ਖਰੀਦਣਾ ਪਹਿਲੇ ਰਾਜੇ ਮਹਾਰਾਜੇ ਸਪੋਰਟ ਕਰਦੇ ਸੀਗੇ ਹੁਣ ਇੱਕ ਇੰਸਟੀਟਿਊਸ਼ਨਲ ਫਰੇਮਵਰਕ ਨੋਨ ਗਵਰਨਮੈਂਟ ਜਿਹੜਾ ਇੰਸਟੀਟਿਊਸ਼ਨਲ ਫਰੇਮਵਰਕ ਹੈ ਐਸਾ ਫਰੇਮਵਰਕ ਕਮਿਊਨਿਟੀ ਦਾ ਸਾਡੀ ਕਮਿਊਨਿਟੀ 'ਚ ਹੈਗਾ ਨਹੀਂ ਹੈਗਾ ਜੀ ਬਹੁਤ ਘੱਟ ਹੈ ਜੀ ਬਹੁਤ ਘੱਟ ਇਹ ਨਹੀਂ ਮੈਂ ਕਹਿ ਸਕਦਾ ਟੋਟਲੀ ਕਿ ਨਹੀਂ ਹੈਗਾ ਬਹੁਤ ਘੱਟ ਹੈ ਕੁਛ ਇੱਕ ਆਰਗੇਨਾਈਜੇਸ਼ਨਸ ਹੈਗੀਆਂ ਨੇ ਜਿਹੜੀਆਂ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ ਜੀ ਪਰ ਜੇ ਅਸੀਂ ਜਿਨ੍ਹਾਂ ਮੁਲਕਾਂ ਦੇ ਵਿੱਚ ਅਸੀਂ ਬੈਠੇ ਹਾਂ ਉਹਨਾਂ ਨੂੰ ਉਹਨਾਂ ਨਾਲ ਅਸੀਂ ਕੰਪੇਅਰ ਕਰੀਏ ਤਾਂ ਅਸੀਂ ਕਿਤੇ ਵੀ ਨਹੀਂ ਹੈਗੇ ਸਾਡਾ ਕਿਤੇ ਕੋਈ ਨੰਬਰ ਨਹੀਂ ਹੈਗਾ ਜੀ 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 ਔਰ ਇਹ ਜੀ ਆਮ ਸੋਰੀ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਗੱਲ ਸਾਨੂੰ ਹੀ ਸਮਝਣ ਦੀ ਲੋੜ ਹੈ ਕਿ ਇਹ ਐਕਸਪੈਕਟੇਸ਼ਨ ਸਰਕਾਰ ਤੋਂ ਨਹੀਂ ਹੋ ਸਕਦੀ ਇਹ ਕੰਮ ਸਰਕਾਰ ਨੇ ਨਹੀਂ ਕਰਨਾ ਇਹ ਲੋਕਾਂ ਨੇ ਕਮਿਊਨਿਟੀ ਦੀ ਔਰਗਨਾਈਜੇਸ਼ਨਸ ਨੇ ਔਰ ਇੰਡੀਵਿਜੂਅਲਸ ਨੇ ਹੀ ਕਰਨਾ ਹੈ ਜਿਨ੍ਹਾਂ ਨੇ ਅੱਗੇ ਆ ਕੇ ਅਸੀਂ ਆਪਣੇ ਆਪਣੀ ਕਮਿਊਨਿਟੀ ਵਿੱਚ ਸਾਡੀ ਕਮਿਊਨਿਟੀ ਦੇ ਕਈ ਮੈਂਬਰਸ ਬੜੇ ਐਫਲੂਐਂਟ ਹੈਗੇ ਬੜੇ ਪੈਸੇ ਵਾਲੇ ਹੈਗੇ ਔਰ ਅਗਰ ਆਰਟ ਵੱਲ ਵੀ ਵੇਖਦੇ ਹਨ ਤਾਂ ਉਹਨਾਂ ਦੇ ਘਰਾਂ ਵਿੱਚ ਸਾਨੂੰ ਵੈਸਟਰਨ ਆਰਟ ਨਜ਼ਰ ਆਉਂਦਾ ਹੈ ਜੂਇਸ਼ ਕਈ ਆਰਟਿਸਟਾਂ ਦੇ ਉਹ ਨਜ਼ਰ ਆਉਂਦੇ ਨੇ ਬਟ ਹਾਲੇ ਤੱਕ ਆਪਣੇ ਪੰਜਾਬੀ ਜਾਂ ਸਿੱਖ ਆਰਟ ਜਿਹੜਾ ਹੈ ਉਹ ਉਹਨਾਂ ਦੇ ਘਰਾਂ ਵਿੱਚ ਨਜ਼ਰ ਨਹੀਂ ਆਉਂਦਾ ਇਸਦੀ ਕੀ ਵਜ੍ਹਾ ਵੇਖਦੇ ਹੋ ਤੁਸੀਂ ਇਸ ਦੀ ਵਜ੍ਹਾ ਇੱਕ ਦੇਖਦੇ ਸਾਡੇ ਕੋਲ ਆਰਟਿਸਟ ਬਹੁਤ ਥੋੜੇ ਜਿਹੇ ਨੇ ਜੀ ਬਹੁਤ ਥੋੜੇ ਆਰਟਿਸਟ ਨੇ ਜਿਨ੍ਹਾਂ ਨੇ ਸਿੱਖ ਰਿਲੀਜਨ ਤੇ ਕੰਮ ਕੀਤਾ ਕੁਛ ਕੰਮ ਹੋਏ ਨੇ ਦਵਿੰਦਰ ਸਿੰਘ ਹੋਰਾਂ ਨੇ ਕੰਮ ਕੀਤੇ ਸੀਗੇ ਜੀ ਜਿਹੜੇ ਕੰਮ ਪਹਿਲਾਂ ਹੋਏ ਨੇ ਚਾਹੇ ਉਹ ਸ਼ੋਭਾ ਸਿੰਘ ਹੋਰਾਂ ਨੇ ਕੀਤੇ ਨੇ ਉਹ ਬੜੇ ਪਾਪੂਲਰ ਹੋਏ ਜੀ ਹੈ ਨਾ ਜੀ ਔਰ ਉਸ ਤੋਂ ਬਾਅਦ ਮੈਂ ਹਮੇਸ਼ਾ ਹੀ ਕਿ ਜਿਹੜਾ ਰੈਫਰੈਂਸ ਦਿੰਦਾ ਹੁੰਦਾ ਕਿ ਆਪਣੇ ਕਰਨੈਲ ਸਿੰਘ ਹੋਰੀ ਨੇ ਜੀ ਸੋਰੀ ਕਿਰਪਾਲ ਸਿੰਘ ਜੀ ਨੇ ਉਹਨਾਂ ਨੇ ਜਿਹੜੇ ਕੰਮ ਕੀਤੇ ਨੇ ਬੜੇ ਡਰਾਮੈਟਿਕ ਬੜੇ ਅੱਛੇ ਕੰਮ ਕੀਤੇ ਨੇ ਜੀ ਲੇਕਿਨ ਜਿਹੜਾ ਕੰਮ ਕਿਸੇ ਦੇ ਘਰ ਦੇ ਵਿੱਚ ਜਾਵੇ ਜੀ ਦੇਖੋ ਘਰ ਇੱਕ ਐਸੀ ਚੀਜ਼ ਹੈ ਜਿੱਥੇ ਤੁਸੀਂ ਜਿੱਦਾਂ ਮੰਨ ਲਓ ਕਿ ਤੁਸੀਂ ਜੇ ਕੋਈ ਧਾਰਮਿਕ ਕੰਮ ਲਗਾਓਗੇ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਲਗਵਾਉਂਦੇ ਹਾਂ ਅਸੀਂ ਤੇ ਸਾਨੂੰ ਓਰੀਜਨਲ ਪੇਂਟਿੰਗ ਅਸੀਂ ਦੇਖਦੇ ਹਾਂ ਤਾਂ ਲੇਕਿਨ ਕਿਤੇ ਨਾ ਕਿਤੇ ਹੁੰਦਾ ਕਿ ਯਾਰ ਕੈਲੰਡਰ ਲਿਆ ਕੇ ਲਾ ਲਓ ਬੜਾ ਸਸਤਾ ਸਾਡੇ ਕੋਲ ਮਿਲੀਅਨ ਡੇਢ ਮਿਲੀਅਨ ਦਾ ਘਰ ਹੁੰਦਾ ਇੱਥੇ ਮੈਂ ਬ੍ਰੈਂਟਨ ਦੀ ਗੱਲ ਕੈਨੇਡਾ ਦੀ ਗੱਲ ਕਰਦਾ ਜੀ ਲੇਕਿਨ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਉੱਥੇ ਉਹ $40-50 ਦਾ ਇੰਡੀਆ ਤੋਂ ਜਿਹੜਾ ਫਰੇਮ ਜਾਂ ਕੈਲੰਡਰ ਆਉਂਦਾ ਇੱਕ ਉਹ ਜਿਹੜਾ ਉਹ ਪ੍ਰਿੰਟ ਆਉਂਦਾ ਇੱਕ ਸ਼ੋਭਾ ਸਿੰਘ ਦੀ ਤਸਵੀਰ ਹੋਵੇ ਜਾਂ ਕਿਸੇ ਦੀ ਉਹ ਲਗਾ ਲੈਂਦੇ ਨੇ ਕੱਚ ਦੇ ਹੈਪੀ ਇਸ ਤੋਂ ਅੱਗੇ ਉਹ ਆਰਟ ਨੂੰ ਨਹੀਂ ਸੋਚਦੇ ਜੀ ਉਹਨਾਂ ਦੀ ਬਾਰ ਹੋ ਸਕਦਾ ਕਿ ਉਹਦੇ ਚ 5-4,000 ਤਰ੍ਹਾਂ ਦੀ ਸ਼ਰਾਬ ਪਈ ਹੋਵੇ ਲੇਕਿਨ 5-4 ਆਰਟਿਸਟਾਂ ਦੇ ਅੱਛੇ ਸਿੱਖ ਫਿਲਾਸਫੀ ਵਾਲੇ ਕੰਮ ਨਹੀਂ ਹੋਣਗੇ ਘਰ ਦੇ ਵਿੱਚ ਬੱਚਿਆਂ ਨੂੰ ਦੱਸਣ ਵਾਸਤੇ ਉਹਨਾਂ ਕੋਲ ਕਿ ਸਿੱਖ ਕੀ ਨੇ ਉਹਨਾਂ ਦਾ ਆਰਟ ਕੀ ਹੈ ਬੜਾ ਘੱਟ ਮਿਲਦਾ ਨਹੀਂ ਮਿਲਦਾ ਉਹਦਾ ਇੱਕ ਰੀਜ਼ਨ ਹੈ ਜੀ ਨਾ ਮਿਲਣ ਦਾ ਕਿ ਸਾਡੀ ਹਾਲੇ ਦੌੜ ਜਿਹੜੀ ਕਮਿਊਨਿਟੀ ਦੇ ਲੋਕਾਂ ਦੀ ਹੈ ਨਾ ਉਹ ਸਰਵਾਈਵਲ ਤੱਕ ਹੈ ਸਰਵਾਈਵਲ ਤੋਂ ਅਗਰ ਅਸੀਂ ਉੱਪਰ ਉੱਠਦੇ ਹਾਂ ਤੇ ਉਹ ਸਾਡੀ ਸਰਵਾਈਵਲ ਤੋਂ ਉੱਪਰ ਉੱਠ ਕੇ ਵੀ ਸਾਡੀ ਹੋਰ ਇਕੱਠਾ ਕਰਨ ਦੀ ਜੀ ਸਾਡੀ ਹਾਲੇ ਦੇਣ ਵੱਲ ਕਮਿਊਨਿਟੀ ਨੂੰ ਜਿਹੜਾ ਹੈਗਾ ਨਾ ਅਸੀਂ ਉਸ ਰੁਝਾਨ ਵਿੱਚ ਨਹੀਂ ਹੈ ਕਿ ਅਸੀਂ ਜਿੱਦਾਂ ਅਸੀਂ ਇਹ ਕਹਿ ਤਾਂ ਲੈਂਦੇ ਹਾਂ ਕਿ ਦਸਵੰਧ ਦੇਣਾ ਲੇਕਿਨ ਸਾਨੂੰ ਪਤਾ ਨਹੀਂ ਹੁੰਦਾ ਕਿੱਥੇ ਦੇਣਾ ਲੇਕਿਨ ਦਸਵੰਧ ਇਕੱਲਾ ਪੈਸੇ ਨਾਲ ਨਹੀਂ ਹੁੰਦਾ ਤੁਸੀਂ ਇੱਕ ਚੰਗੇ ਬੰਦੇ ਦਾ ਸੰਗੀਤ ਸੁਣਦੇ ਹੋ ਉਹਨੂੰ ਐਪਰੀਸ਼ੀਏਟ ਕਰਦੇ ਹੋ ਜੀ ਆਪਣੇ ਉਹਨੇ ਦਸਵੰਤ ਵਾਲੇ ਪੈਸੇ ਚੋਂ ਦੇ ਦਿਓ ਕੋਈ ਪੇਂਟਿੰਗ ਖਰੀਦੇ ਆ ਤੁਹਾਡੇ ਘਰ ਆਉਂਦੀ ਹੈ ਤੁਸੀਂ ਜਿਹੜਾ ਹੈਗਾ ਤੁਸੀਂ ਇਹ ਸੋਚੋ ਕਿ ਮੈਂ ਜਿਹੜਾ ਦਸਵੰਤ ਹੈ ਕਿਸੇ ਹੋਰ ਜਗ੍ਹਾ ਦੇਣ ਦੀ ਬਜਾਏ ਕਿ ਆਰਟ ਖਰੀਦ ਅੱਛੀ ਜਗ੍ਹਾ ਤੇ ਜਾਏਗਾ ਦੂਸਰੀ ਗੱਲ ਇਹ ਹੈਗੀ ਆ ਕਿ ਜਿੰਨਾ ਵੀ ਆਰਟ ਘਰ ਵਿੱਚ ਮੈਂ ਸੋਚਦਾ ਹੋਣਾ ਚਾਹੀਦਾ ਹੈ ਕਿਉਂਕਿ ਘਰ ਵਿੱਚ ਲੋਕ ਹੀ ਸੋਚਦੇ ਨੇ ਕਿ ਆਰਟ ਇੱਕ ਐਸਾ ਹੋਣਾ ਚਾਹੀਦਾ ਜਿਹੜਾ ਬਿਲਕੁਲ ਐਸਾ ਹੋਵੇ ਬਿਲਕੁਲ ਕਿਸੇ ਨੂੰ ਦਿਸੇ ਵੀ ਨਾ ਔਰ ਦਿਖੇ ਵੀ ਔਰ ਤੁਹਾਨੂੰ ਬਹੁਤ ਕੁਛ ਕਹਿੰਦਾ ਵੀ ਹੋਵੇ ਲੇਕਿਨ ਉਹ ਓਵਰ ਪਾਵਰ ਨਾ ਕਰਦਾ ਹੋਵੇ ਘਰ ਜੀ
ਤੁਸੀਂ ਨਹੀਂ ਚਾਹੋਗੇ ਕਿ ਤੁਹਾਡੇ ਡਰਾਇੰਗ ਰੂਮ ਦੇ ਵਿੱਚ ਕੋਈ ਐਸੀ ਤਸਵੀਰ ਲੱਗੀ ਹੋਵੇ, ਕਿਉਂਕਿ ਅਸੀਂ ਜਿਸ ਸੋਸਾਇਟੀ 'ਚ ਰਹਿੰਦੇ ਹਾਂ ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਆ ਜੀ, ਕਿਉਂ ਇੰਨੀ ਜ਼ਿਆਦਾ ਡੋਮੀਨੇਟਿੰਗ ਹੋਵੇ ਤੇ ਸਾਰੇ ਘਰ ਨੂੰ ਖਾ ਜਾਵੇ, ਲੋਕ ਜਿਹੜੇ ਆਉਣ ਕਿ ਉਹ ਸਿਰਫ ਉਹਦੇ ਵੱਲ ਹੀ ਅਟਰੈਕਟ ਹੋਣ, ਬਾਕੀ ਘਰ ਦੀਆਂ ਚੀਜ਼ਾਂ ਵੱਲ ਕੋਈ ਨਾ ਦੇਖੇ ਜੀ। ਇਸੇ ਤਰ੍ਹਾਂ ਹੀ ਐਸਾ ਆਰਟ ਕਰਨ ਵਾਲੇ ਸਾਡੇ ਬਹੁਤ ਥੋੜੇ ਆਰਟਿਸਟ ਨੇ ਜਿਨ੍ਹਾਂ ਦੇ ਤਸਵੀਰਾਂ ਮਾਰਕੀਟ ਵਿੱਚ ਆ ਸਕੀਆਂ ਨੇ, ਲੋਕੀ ਖਰੀਦ ਸਕੇ ਨੇ। ਤੇ ਕੰਮ ਮੈਂ ਸੋਚਦਾ ਕਿ ਐਸਾ ਮਿਊਟਿਡ ਹੋਣਾ ਚਾਹੀਦਾ ਕਿ ਜਿਹੜਾ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਇੰਨਾ ਸਾਰਾ ਕੁਝ ਕਹਿੰਦਾ ਹੋਵੇ ਜੀ ਜੀ ਜੀ, ਕਿ ਤੁਸੀਂ ਆਪਣੇ ਘਰ ਵਿੱਚ ਲਗਾ ਸਕੋ। ਇਹ ਅਵੇਅਰਨੈਸ ਤਾਂ ਹੀ ਆਏਗੀ ਜੇਕਰ ਅਸੀਂ ਇਹ ਰੁਝਾਨ ਬਣਾਵਾਂਗੇ ਕਿ ਯਾਰ ਇਹ ਵੀ ਕਲਾ ਜਿਹੜੀ ਹੈ, ਇਹ ਆਰਟ ਜਿਹੜਾ ਹੈ, ਇਹ ਸਾਡੇ ਬੱਚਿਆਂ ਵਾਸਤੇ, ਸਾਨੂੰ ਅਗਾਂਹ ਤੁਰਨ ਵਾਸਤੇ, ਸਾਡੀ ਜਿਹੜੀ ਆਤਮਾ ਦੀ ਜਿਹੜੀ ਖੁਰਾਕ ਹੈ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਜਦ ਤੱਕ ਅਸੀਂ ਉਸ ਲੈਵਲ 'ਤੇ ਨਹੀਂ ਉੱਠਦੇ ਤਦ ਤੱਕ ਮੈਨੂੰ ਲੱਗਦਾ ਕਿ ਹਾਲੇ ਥੋੜ੍ਹੀ ਜਿਹੀ ਮੁਸ਼ਕਲ ਹੈ ਸਾਡੀ ਆਪਣੀ ਸੁਸਾਇਟੀ ਵਿੱਚ। ਜਸਵੰਤ ਜੀ, ਅਸੀਂ ਜਾਣਦੇ ਹਾਂ ਕਿ ਨਿਊਯਾਰਕ ਵਿੱਚ ਇੱਕ ਕਮਿਊਨਿਟੀ ਇੱਕ ਆਰਟ ਮਿਊਜ਼ੀਅਮ ਦੀ, ਇੱਕ ਆਰਟ ਗੈਲਰੀ ਦੀ ਬਣਾਉਣ ਦੀ ਗੱਲ ਚੱਲ ਰਹੀ ਹੈ, ਸੋਚ ਵਿਚਾਰ ਹੋ ਰਿਹਾ ਹੈ। ਉਸਦੇ ਇਲਾਵਾ ਇਸ ਵੇਲੇ ਇਹ ਜਿਹੜੀ ਤੁਹਾਡੀ ਹੁਣ ਇੰਨਾ ਖੂਬਸੂਰਤ ਜਿਹੜਾ ਕੰਮ ਹੈ, ਮਤਲਬ ਐਜ਼ ਅ ਲੇ ਪਰਸਨ ਮੈਂ ਤਾਂ ਕਦੀ ਇਸ ਤੋਂ ਪਹਿਲਾਂ ਵੇਖਿਆ ਵੀ ਨਹੀਂ ਸੀਗਾ, ਅਤੇ ਸਾਡੀ ਕਮਿਊਨਿਟੀ ਤੱਕ ਇਹ ਜਿਹੜੀ ਚੀਜ਼ਾਂ ਇਹ ਨਹੀਂ ਪਹੁੰਚੀਆਂ, ਕੀ ਪਲੈਟਫਾਰਮਸ ਹੈਗੇ ਜਿੱਥੇ ਇਹ ਜਿਹੜਾ ਇਹ ਆਰਟਵਰਕ ਹੈ ਉਸਦਾ ਜਿਹੜਾ ਐਕਸਪੋਜਰ ਸਾਡੀ ਕਮਿਊਨਿਟੀ ਨੂੰ ਮਿਲ ਸਕੇ, ਜਿੱਥੇ ਉਹ ਇਹ ਚੀਜ਼ਾਂ ਖਰੀਦ ਸਕਣ, ਜਿੱਥੇ ਉਹ ਚੀਜ਼ਾਂ ਦੇਖ ਸਕਣ? ਸੋ ਇਸ ਵੇਲੇ ਕੀ ਪਲੈਟਫਾਰਮ ਆਪਾਂ ਯੂਜ਼ ਕਰਦੇ ਹਾਂ? ਦੇਖੋ ਜੀ, ਮੈਂ ਪਹਿਲਾ ਸਿੱਖ ਆਰਟਿਸਟ ਹੈ ਜਿਸਨੇ ਆਪਣੀ ਵੈਬਸਾਈਟ ਬਣਾਈ ਸੀ ਜੀ। ਬਹੁਤ ਸਾਰੇ ਆਰਟਿਸਟਾਂ ਨੂੰ ਇੰਡੀਆ ਦੇ ਵਿੱਚ ਬੈਠਿਆਂ ਨੂੰ ਲੋਕਾਂ ਨੂੰ ਕਿਹਾ ਕਿ ਤੁਸੀਂ ਆਪਣੀ ਵੈਬਸਾਈਟ ਬਣਾਓ, ਮੈਂ ਵੈਬਸਾਈਟ ਬਣਾਉਣਾ ਸਿੱਖ ਲਿਆ, ਸਿੱਖ ਨੇ ਸਿੱਖ ਦਿਆ, ਮੈਂ ਵੈਬਸਾਈਟ ਬਣਾਈ ਜੀ artofjaswant.com ਤੇ। ਉਦੋਂ ਤੋਂ ਮੈਂ ਕੰਮ ਪਾਈ ਜਾਂਦਾ, ਲੇਕਿਨ ਸਾਡਾ ਰੁਝਾਨ ਹੈ ਕਿ ਬਹੁਤ ਸਾਰੇ ਲੋਕ ਘੱਟ ਦੇਖਦੇ ਨੇ, ਕੋਈ ਟਾਈਮ ਸੀਗਾ ਵਿੱਚੋਂ ਮੈਂ ਫਿਰ ਅਧਿਆਤਮ ਵੱਲ ਜ਼ਿਆਦਾ ਹੋ ਗਿਆ, ਕਿਉਂਕਿ ਪਹਿਲਾਂ ਮੈਂ ਪੇਂਟਿੰਗ ਜਿਹੜੀਆਂ ਮੇਰੀ ਵੈਬਸਾਈਟ ਤੋਂ ਵਿਕਦੀਆਂ ਸੀ ਲੋਕ ਦੇਖਦੇ ਸੀ, ਬਾਅਦ ਵਿੱਚ ਮੈਂ ਪੇਂਟਿੰਗਾਂ ਦੇ, ਕਿਉਂਕਿ ਆਪਣਾ ਇੱਕ ਤੁਹਾਡਾ ਅੰਦਰ ਦਾ ਰੰਗ ਹੁੰਦਾ ਹੈ, ਪੇਂਟਿੰਗਾਂ ਦੇ ਉੱਤੋਂ ਪ੍ਰਾਈਜ਼ਾਂ ਵੀ ਲਾ ਦਿੱਤੀਆਂ ਜੀ। ਲੇਕਿਨ ਹੁਣ ਮੈਂ ਦੁਬਾਰਾ ਕੋਸ਼ਿਸ਼ ਕਰ ਰਿਹਾ, ਬੱਚੇ ਮੇਰੇ ਮੈਨੂੰ ਥੋੜ੍ਹਾ ਜਿਹਾ ਕੰਪੈਲ ਕਰਦੇ ਨੇ ਕਿ ਡੈਡੀ ਤੁਸੀਂ ਦੁਨੀਆ ਦੇਖ ਲਈ, ਅਧਿਆਤਮ ਵੱਲ ਤੁਸੀਂ ਆਪਣੀ ਜਰਨੀ ਦੇਖ ਲਈ, ਹੁਣ ਤੁਸੀਂ ਵਾਪਸ ਆਓ। ਸੋ artofjaswant.com ਤੇ ਹੁਣ ਜਿਹੜਾ ਹੈਗਾ ਦੁਬਾਰਾ ਤੋਂ ਮੈਂ ਗੈਲਰੀ ਲਗਾ ਰਿਹਾ, ਔਰ ਉਸ ਤੇ ਕੋਸ਼ਿਸ਼ ਕਰਾਂਗਾ ਕਿ ਪ੍ਰਿੰਟ ਵੀ ਵੇਚੇ ਜਾਣ, ਜਿਹੜਾ ਬੰਦਾ ਓਰਿਜਨਲ ਮਹਿੰਗੀ ਨਹੀਂ ਖਰੀਦ ਸਕਦਾ ਉਹ ਥੋੜਾ ਜਿਹਾ ਬਜਟ ਦੇ ਵਿੱਚ ਆਪਣੇ ਪ੍ਰਿੰਟ ਜਿਹੜੇ ਉਹ ਖਰੀਦ ਸਕਣ। ਜੀ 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 ਜੀ, ਇਹ ਕੋਸ਼ਿਸ਼ ਹਾਲੇ ਜਾ ਰਹੀ ਹੈ, ਵਿਦਨ 1-2 ਵੀਕਸ ਜਿਹੜਾ ਹੈਗਾ ਕਿ ਉਹ ਵਰਕ ਜਿਹੜੇ ਉੱਥੋਂ ਖਰੀਦੇ ਜਾ ਸਕਣਗੇ। ਬਾਕੀ ਤੁਸੀਂ ਅਗਰ ਲੋਕਾਂ ਨੂੰ ਮੇਰਾ ਨੰਬਰ ਦੱਸ ਸਕਦੇ ਆ, ਲੋਕੀ ਮੈਨੂੰ ਸਿੱਧਾ ਕਾਲ ਕਰ ਸਕਦੇ ਆ, ਉਹਨਾਂ ਨੂੰ ਪ੍ਰਿੰਟ ਪ੍ਰੋਵਾਈਡ ਕਰ ਸਕਦਾ। ਗੁਰਮਸਤਕ ਸਿੰਘ ਖਾਲਸਾ ਆਪਣੀ ਵੈਬਸਾਈਟ ਤੋਂ ਕੁਛ ਇੱਕ ਪੇਂਟਿੰਗਾਂ ਵੇਚਦਾ ਹੈ, ਉਹ ਪੁਰਾਣੀਆਂ ਵਾਲੀਆਂ ਹੈਗੀਆਂ। ਜੀ ਜੀ ਜੀ, ਜਸਵੰਤ ਜੀ, ਮੈਂ ਯੂਨੋ ਸਾਡੇ ਵਾਸਤੇ ਇਹ ਇਨਸੈਂਟੀਵਾਈਜ਼ ਕਰਨਾ ਕਿ ਲੋਕ ਇਹ ਪੇਂਟਿੰਗਸ ਖਰੀਦਣ, ਤਾਂ ਕਿ ਜਿਹੜੇ ਆਰਟਿਸਟ ਹਨ ਉਹ ਵੀ ਪ੍ਰਮੋਟ ਹੋਣ, ਉਹ ਚੀਜ਼ ਨੂੰ ਬਣਾਉਣ, ਅੱਗੇ ਆ ਕੇ ਇੰਟਰਸਟ ਲੈਣ। ਮੈਂ ਤੁਹਾਡੇ ਕੁਝ ਪੋਰਟਰੇਟਸ ਵੇਖੇ, ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਫੋਰ ਦ ਨੌਲੇਜ ਆਫ ਅਵਰ ਵਿਊਅਰਸ, ਕਿ ਕਿਆ ਤੁਸੀਂ ਇਹ ਪੋਰਟਰੇਟਸ ਵੀ ਬਣਾਉਂਦੇ ਹੋ ਲੋਕਾਂ ਦੇ ਰਿਕੁਐਸਟ? ਬਿਲਕੁਲ ਜੀ, ਬਿਲਕੁਲ ਜੀ, ਕਮਿਸ਼ਨ ਪੋਰਟਰੇਟ ਜਿਹੜੇ ਨੇ ਉਹ ਮੈਂ ਬਣਾਉਂਦਾ ਜੀ। ਔਰ ਕੋਸ਼ਿਸ਼ ਇਹ ਹੁੰਦੀ ਆ ਕਿ ਵੀ ਅੱਜ ਕੱਲ੍ਹ ਕਿਉਂਕਿ ਲੋਕਾਂ ਕੋਲ ਸਮਾਂ ਨਹੀਂ ਹੈ, ਮੈਨੂੰ ਅੱਛੀ ਜੀ ਜੇ ਮੈਂ ਖੁਦ ਜਾ ਕੇ ਜੇ ਨੇੜੇ ਹੋਵਾਂ ਤਾਂ ਖੁਦ ਜਾ ਕੇ ਫੋਟੋਗ੍ਰਾਫ ਕਰਕੇ ਸਟੂਡੀਓ 'ਚ ਲਾਈਟਾਂ ਸ਼ਾਈਟਾਂ ਲਗਾ ਕੇ ਫਿਰ ਮੈਂ ਕਰਦਾ, ਅਦਰਵਾਈਜ਼ ਮੈਨੂੰ ਫੋਟੋ ਵੀ ਭੇਜ ਦਿੰਦੇ ਆ ਅਤੇ ਉਸਦੇ ਉੱਤੋਂ ਮੈਂ ਪੋਰਟਰੇਟ ਜਿਹੜਾ ਉਹ ਮੈਂ ਬਣਾ ਦਿੰਦਾ ਜੀ। ਇਹ ਸਾਰੇ ਜਿਹੜੇ ਦੇਖ ਰਹੇ ਤੁਸੀਂ ਸਕੈਚ ਤੋਂ ਪੋਰਟਰੇਟ ਜਿਹੜੇ ਨੇ ਉਹ ਜਿਹੜੇ ਹੈਗੇ ਉਹ ਬਣੇ ਹੋਏ ਨੇ, ਬੱਚਿਆਂ ਦੇ, ਬਜ਼ੁਰਗਾਂ ਦੇ, ਫੈਮਿਲੀਜ਼ ਦੇ ਪੋਰਟਰੇਟ ਜਿਹੜੇ ਨੇ ਉਹ। ਜਸਵੰਤ ਜੀ, ਅੱਜ ਕੱਲ੍ਹ ਕਈ ਇੱਥੇ ਵੈਬਸਾਈਟਸ, ਕਈ ਐਸੀ ਇੱਥੇ ਕੰਪਨੀਜ਼ ਹੈਗੀਆਂ ਜਿੱਥੇ ਆਪਾਂ ਫੋਟੋ ਭੇਜਦੇ ਹਾਂ, ਉਹ ਪੇਂਟਿੰਗ ਬਣਾ ਕੇ ਵਾਪਸ ਭੇਜਦੇ ਨੇ, ਯੂਨੋ ਸਾਡੇ ਐਲਡਰਸ ਦੀਆਂ, ਫੈਮਿਲੀਜ਼ ਦੀਆਂ। ਤੁਸੀਂ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸਾਡੀ ਪੱਗਾਂ ਦੀ ਲੜਾਂ ਨੂੰ ਜ਼ਿਆਦਾ ਅੱਛੀ ਤਰ੍ਹਾਂ ਸਮਝ ਸਕਦੇ ਹੋ। ਮੈਂ ਆਪਣੇ ਵਿਊਜ਼ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਆਰਟ ਆਫ ਜਸਵੰਤ ਇਸ ਵੈਬਸਾਈਟ 'ਤੇ ਜਾ ਕੇ ਇਹਨਾਂ ਦਾ ਕੰਮ ਚੈੱਕ ਆਊਟ ਕਰੋ। ਬਹੁਤ ਹੀ ਬਿਹਤਰੀਨ ਪੇਂਟਿੰਗਸ, ਬਹੁਤ ਹੀ ਬਿਹਤਰੀਨ ਕੰਮ, ਔਰ ਕਿਸੇ ਵੀ ਕੰਮ ਵਾਸਤੇ ਤੁਸੀਂ ਇਹਨਾਂ ਨੂੰ ਅੱਗੇ ਰੀਚ ਆਊਟ ਕਰ ਸਕਦੇ ਹੋ। ਜਸਵੰਤ ਜੀ, ਅੱਜ ਸਾਡੇ ਨਾਲ ਗੱਲ ਕਰਨ ਦਾ ਬਹੁਤ ਬਹੁਤ ਸ਼ੁਕਰੀਆ। ਇਹ ਨਵਾਂ ਸਾਡੀ ਅੱਖਾਂ ਖੋਲ੍ਹਣ ਦਾ, ਇੱਕ ਨਵਾਂ ਸਾਡੇ ਸਾਹਮਣੇ ਇੱਕ ਪੈਰਾਡਾਈਮ ਲਿਆਉਣ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੋ ਜੀ ਤੁਹਾਡੇ ਟੈਲੀਵਿਜ਼ਨ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਤੁਹਾਡਾ ਬਹੁਤ ਧੰਨਵਾਦੀ ਹਾਂ। ਤੁਸੀਂ ਮੈਨੂੰ ਮੌਕਾ ਦਿੱਤਾ ਹੈ ਆਪਣੇ ਦੇਖਣ ਵਾਲਿਆਂ ਨਾਲ ਰੂਬਰੂ ਹੋਣ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਇਸ ਆਰਟਿਸਟ ਜਸਵੰਤ ਸਿੰਘ, ਆਈ ਹੋਪ ਤੁਸੀਂ ਉਹਨਾਂ ਦੀ ਪੇਂਟਿੰਗਸ ਵੇਖੀਆਂ ਹੋਣੀਆਂ। ਮੈਂ ਤੁਹਾਨੂੰ ਇਨਕਰੇਜ ਕਰਦਾ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ, ਔਰ ਵੀ ਆਪਣੀ ਕਮਿਊਨਿਟੀ 'ਚ ਕਈ ਆਰਟਿਸਟ ਹਨ। ਸਾਡਾ ਇਹ ਫਰਜ਼ ਹੋਣਾ ਚਾਹੀਦਾ ਕਿ ਅਸੀਂ ਇਸ ਕਮਿਊਨਿਟੀ ਨੂੰ, ਇਸ ਆਰਟ ਨੂੰ ਕਮਿਊਨਿਟੀ ਵਿੱਚ ਇਨਕਰੇਜ ਕਰੀਏ, ਤਾਂ ਕਿ ਜਿਹੜਾ ਸੁਨਿਆਹ ਹੈਗਾ ਉਹ ਬਾਹਰ ਜਾਏ ਔਰ ਆਪਾਂ ਆਪ ਵੀ ਇਸ ਖੂਬਸੂਰਤੀ ਦਾ ਆਨੰਦ ਬਣ ਸਕੀਏ। ਦ ਵੇ ਫੋਰਵਰਡ 'ਚ ਤੁਹਾਡਾ ਫਿਰ ਤੋਂ ਅਗਲੇ ਹਫਤੇ ਅਸੀਂ ਕੋਈ ਨਵਾਂ ਟੌਪਿਕ ਲੈ ਕੇ ਆਵਾਂਗੇ। ਅੱਜ ਵੇ ਫੋਰਵਰਡ ਦੇਖਣ ਵਾਸਤੇ ਬਹੁਤ ਬਹੁਤ ਸ਼ੁਕਰੀਆ।